ਭੁੱਲਣੀ। ਉਹਨਾਂ ਮਿੱਤਰਾਂ ਦੀ ਯਾਦ ਪਿਆਰੀ ਹੱਕ ਸੱਚ ਲਈ ਵੇ ਹਾਣੀਓ, ਜਿੰਨਾ ਹੱਸ ਹੱਸ ਜ਼ਿੰਦਗੀ ਵਾਰੀ ਯਾਰੋ ਸਾਨੂੰ ਨਹੀਂ ਉਹ ਭੁੱਲਣੀ। ਉਹ ਫਰਜ਼ਾਂ ਦੇ ਵਣਜਾਰੇ ਸਿਰਕ ਨਿਭਾਗੇ ਨੇ, ਜੋ ਲੋਕ ਲਹਿਰ ਦੀ ਰਾਹਾਂ ਨੂੰ ਰੁਸ਼ਨਾਗੇ ਨੇ। ਹੱਸ ਹੱਸ ਵਾਰੀ ਜਿੰਦ ਲੋਕਾਂ ਦੇ ਆਸ਼ਿਕਾਂ ਨੇ, ਪਰ ਬਾਜੀ ਨਾ ਸਿਦਕ ਦੀ ਹਾਰੀ ਹੱਕ ਸੱਚ ਲਈ ਵੇ ਹਾਣੀਓ, ਜਿੰਨਾ ਹੱਸ ਹੱਸ ਜ਼ਿੰਦਗੀ ਵਾਰੀ ਯਾਰੋ ਸਾਨੂੰ ਨਹੀਂ ਉਹ ਭੁੱਲਣੀ। ਉਹਨਾਂ ਮਿੱਤਰਾਂ ਦੀ ਯਾਦ ਪਿਆਰੀ ਉਹਨਾਂ ਮਿੱਤਰਾਂ ਦੀ ਯਾਦ ਪਿਆਰੀ ਹੱਕ ਸੱਚ ਲਈ ਵੇ ਹਾਣੀਓ, ਜਿੰਨਾ ਹੱਸ ਹੱਸ ਜ਼ਿੰਦਗੀ ਵਾਰੀ ਯਾਰੋ ਸਾਨੂੰ ਨਹੀਂ ਉਹ ਭੁੱਲਣੀ। ਉਹਨਾਂ ਦਾ ਅਮਰ ਸੁਨੇਹਾ ਨਹੀਂ ਭੁਲਾਵਾਂਗੇ, ਧਰਤੀ ਦੇ ਚੱਪੇ ਚੱਪੇ ਤੇ ਪਹੁੰਚਾਵਾਂਗੇ। ਧਰਤੀ ਦੇ ਚੱਪੇ ਚੱਪੇ ਤੇ ਪਹੁੰਚਾਵਾਂਗੇ। ਉਹ ਸੌ ਸਾਨੂੰ ਉਹਨਾਂ ਦੀਆਂ ਅਮਰ ਸ਼ਹਾਦਤਾਂ ਦੀ ਸਿਰ ਦੇ ਕੇ ਵੀ ਨਿਭਾਵਾਂਗੇ ਯਾਰੀ, ਸਿਰ ਦੇ ਕੇ ਵੀ ਨਿਭਾਵਾਂਗੇ ਯਾਰੀ ਹੱਕ ਸੱਚ ਲਈ ਵੇ ਹਾਣੀਓ, ਜਿੰਨਾ ਹੱਸ ਹੱਸ ਜ਼ਿੰਦਗੀ ਵਾਰੀ ਯਾਰੋ ਸਾਨੂੰ ਨਹੀਂ ਉਹ ਭੁੱਲਣੀ। ਉਹਨਾਂ ਮਿੱਤਰਾਂ ਦੀ ਯਾਦ ਪਿਆਰੀ ਹੱਕ ਸੱਚ ਲਈ ਵੇ ਹਾਣੀਓ, ਜਿੰਨਾ ਹੱਸ ਹੱਸ ਜ਼ਿੰਦਗੀ ਵਾਰੀ ਯਾਰੋ ਸਾਨੂੰ ਨਹੀਂ ਉਹ। ਤਮਾਮ ਸਰੋਤਿਆਂ ਦਾ ਸਵਾਗਤ ਹੈ ਪ੍ਰੋਗਰਾਮ ਸਮਾਜਵਾਦ ਦੇ ਰਾਹੀਂ ਵਿੱਚ। ਦੋਸਤੋ, ਮੈਂ ਤੁਹਾਡੇ ਨਾਲ ਅਨੂ ਕਲੋਟੀ ਔਰ ਮੇਰੇ ਨਾਲ ਭਾਰਤੀ ਕਲੋਟੀ ਜੀ ਨੇ। ਅਸੀਂ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਜਲਦੀ ਜਲਦੀ ਤੁਹਾਡੇ ਨਾਲ ਇਸ ਮਾਧਿਅਮ ਤੋਂ ਵੀ ਸਾਂਝ ਪਾਈਏ। ਤੋ ਅੱਜ ਅਸੀਂ ਇੱਕ ਡਾਕੂਮੈਂਟਰੀ ਹੈ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਅੰਗਰੇਜ਼ੀ ਵਿੱਚ ਹੈ। ਤੋ ਅਸੀਂ ਨਾਲ ਨਾਲ ਉਹਦਾ ਤਰਜਮਾ ਕਰਾਂਗੇ, ਜਿੰਨੀ ਵੀ ਉਹਦੀ ਅਸੀਂ ਆਪਣੇ ਸਮਝ ਮੁਤਾਬਕ ਉਹਦੀ ਵਿਆਖਿਆ ਕਰ ਸਕਦੇ ਹਾਂ ਉਹ ਵੀ ਕਰਾਂਗੇ। ਉਸ ਤੋਂ ਪਹਿਲੇ ਜੋ ਭਾਰਤ ਵਿੱਚ ਚੱਲ ਰਿਹਾ ਇਸ ਵਕਤ, ਹਮੇਸ਼ਾ ਹੀ ਕੁਛ ਨਾ ਕੁਛ ਵੈਸੇ ਜਿਹੜੇ ਸੰਘਰਸ਼ੀਲ ਲੋਕ ਨੇ, ਚਾਹੇ ਉਹ ਬੁੱਧੀਜੀਵੀ ਹੋਣ ਜਾਂ ਉਹ ਯੂਨੀਅਨ ਵਾਲੇ ਹੋਣ ਜਾਂ ਕੋਈ ਹੋਰ ਸਾਡੇ ਐਕਟਿਵਿਸਟ ਸਾਥੀ ਹੋਣ, ਉਹਨਾਂ ਦੇ ਖਿਲਾਫ ਇਹ ਜਿਹੜੀ ਫਾਸ਼ੀਵਾਦੀ ਮੋਦੀ ਸਰਕਾਰ ਹੈ ਕੁਛ ਨਾ ਕੁਛ ਵਿੱਢਿਆ ਹੀ ਹੁੰਦਾ ਹਮੇਸ਼ਾ ਉਹਨਾਂ ਨੇ। ਤਾਂ ਪਿਛਲੇ 2-3 ਦਿਨਾਂ ਦੀ ਜਿਹੜੀ ਖਬਰ ਹੈ ਕਿ ਡਾਕਟਰ ਨਵਸ਼ਰਨ ਨੇ ਜਿਹੜੇ, ਤੁਸੀਂ ਜਾਣਦੇ ਹੋਗੇ ਕਿ ਜਿਹੜੇ ਬਹੁਤ ਉੱਘੇ ਮਸ਼ਹੂਰ ਮਾਰੂਫ ਨਾਟਕਕਾਰ ਭਾਜੀ ਗੁਰਸ਼ਰਨ ਸਿੰਘ ਹੋਏ ਨੇ, ਉਹਨਾਂ ਦੀ ਬੇਟੀ ਨੇ। ਸੋ ਇਹ ਬਹੁਤ ਰਿਸਰਚਰ ਨੇ, ਇੱਕ ਲੇਖਿਕਾ ਨੇ, ਐਕਟਿਵਿਸਟ ਵੀ ਨੇ, ਕਿਸਾਨ ਮੋਰਚਿਆਂ 'ਚ ਵੀ ਤੁਸੀਂ ਉਹਨਾਂ ਦੀ ਗੱਲਬਾਤ ਬਹੁਤ ਸੁਣੀ ਹੋਏਗੀ। ਸੋ ਜਿਹੜੇ ਮਨੁੱਖੀ ਅਧਿਕਾਰ ਨੇ ਉਹਨਾਂ 'ਤੇ ਬਹੁਤ ਇਹ ਕੰਮ ਕਰਦੇ ਨੇ ਐਜ਼ ਏ ਰਿਸਰਚਰ। ਤੋ ਇਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਪਿਛਲੇ 2-3 ਦਿਨਾਂ ਤੋਂ। ਤੋ ਅੱਜ ਦੀ ਮੇਰੇ ਖਿਆਲ ਜਿਹੜੀ ਖਬਰ ਹੈ ਭਾਰਤੀ ਜੀ ਕਿ ਇਹਨਾਂ 'ਤੇ ਮਨੀ ਲਾਂਡਰਿੰਗ ਦੇ ਜਿਹੜੇ ਦੋਸ਼ ਲਗਾਏ ਗਏ ਨੇ। ਉਹਦੇ ਤਹਿਤ ਹੀ ਉਹਨਾਂ ਦੀ 40 ਘੰਟੇ ਲਗਾਤਾਰ ਪੁੱਛਗਿੱਛ ਕੀਤੀ ਗਈ ਹੈ। ਠੀਕ ਹੈ। ਸੋ ਅਸੀਂ ਆਪਣੇ ਪ੍ਰਵਾਸੀ ਕਾਮਗਾਰ ਯੂਨੀਅਨ ਨਿਊਜ਼ੀਲੈਂਡ ਅਤੇ ਰੇਡੀਓ ਇਨਕਲਾਬ ਵੱਲੋਂ ਦੀ ਸਖਤ ਨਿਖੇਧੀ ਕਰਦੇ ਹਾਂ ਜੀ, ਬਿਲਕੁਲ। ਔਰ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਅਗਲੇ ਹਫ਼ਤੇ ਤੱਕ ਸ਼ਾਇਦ ਨਵਸ਼ਰਨ ਜੀ ਨਾਲ ਜਾਂ ਹੋਰ ਕਿਸੇ ਐਕਟਿਵਿਸਟ ਸਾਥੀ ਦੇ ਨਾਲ ਇਸ ਮਸਲੇ 'ਤੇ ਜ਼ਰੂਰ ਗੱਲਬਾਤ ਕਰਾਂਗੇ। ਮਤਲਬ ਬੜੀ ਇੱਕ ਪਰੇਸ਼ਾਨੀ ਵਾਲੀ ਗੱਲ ਹੈ ਕਿ ਜਿਹੜੇ ਸਾਡੇ ਐਕਟਿਵਿਸਟ ਸਾਥੀ ਬਿਲਕੁਲ ਨਿਸ਼ਕਾਮ ਹੋ ਕੇ ਇਸ ਤਰ੍ਹਾਂ ਦੀਆਂ ਜਿਹੜੀਆਂ ਸਰਗਰਮੀਆਂ ਉਹਨਾਂ ਵਿੱਚ ਪਏ ਹੋਏ ਨੇ, ਔਰ ਖ਼ਾਸ ਕਰਕੇ ਇਹਨਾਂ ਦਾ ਤਾਂ ਜਿਹੜਾ ਪਰਿਵਾਰਕ
ਜਿਹੜਾ ਇਹਨਾਂ ਦਾ ਪਿਛੋਕੜ ਹੈ। ਸਾਨੂੰ ਸਾਰਿਆਂ ਨੂੰ, ਤੁਹਾਨੂੰ ਵੀ ਪਤਾ ਹੈ ਕਿ ਭਾਜੀ ਗੁਰਸ਼ਰਨ ਸਿੰਘ ਜਿਹੜੇ ਉਹ ਨਾਟਕ ਕਿਉਂ ਕਰਦੇ ਸੀ ਅਤੇ ਕਿਸ ਤਰੀਕੇ ਨਾਲ ਕਰਦੇ ਸੀਗੇ। ਉਹ ਉਹਨਾਂ ਦੇ ਵਿੱਚ ਉਹਨਾਂ ਦਾ ਕੋਈ ਨਿੱਜੀ ਮੁਫਾਦ ਜਾਂ ਕੋਈ ਮੁਨਾਫਾਖੋਰੀ ਕੁਛ ਵੀ ਇਸ ਤਰ੍ਹਾਂ ਦਾ ਨਹੀਂ ਸੀ। ਤਾਂ ਉਸ ਮੁਆਸ਼ਰੇ 'ਚੋਂ, ਉਸ ਪਰਿਵਾਰ 'ਚੋਂ ਪਲ ਕੇ ਜਿਹੜਾ ਇੱਕ ਵਿਅਕਤੀ ਆਉਂਦਾ ਹੈ, ਉਹ ਉਹਦੇ 'ਤੇ ਇਸ ਤਰ੍ਹਾਂ ਦੇ ਦੋਸ਼ ਤਾਂ ਅਸੰਭਵ ਜਿਹੀ ਗੱਲ ਹੈ। ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਸੋ ਦੋਸਤੋ, ਅੱਜ ਇਹ ਦੂਸਰਾ ਭਾਗ ਆ, ਕਿਉਂਕਿ ਅਸੀਂ ਇਸ ਡਾਕੂਮੈਂਟਰੀ ਦਾ ਜਿਹੜਾ ਇੰਟਰੋਡਕਸ਼ਨ ਸੀਗੀ ਉਹ ਅਸੀਂ ਦੇ ਚੁੱਕੇ ਸੀਗੇ। ਸੋ ਦੋਸਤੋ, ਬਹੁਤ ਹੀ ਅਨੂ ਜੀ, ਮੈਂ ਚਾਹੁੰਦਾ ਕਿ ਬਹੁਤ ਜੇ ਇਹ ਜਿਹੜੀ ਡਾਕੂਮੈਂਟਰੀ ਬਣਾਉਣੇ ਵਾਲੇ ਨੇ ਸਾਡੇ ਬਹੁਤ ਹੀ ਪਿਆਰੇ ਸਾਥੀ ਆਸਟ੍ਰੇਲੀਆ ਤੋਂ ਜੌਨ ਪਿਲਜਰ, 1992 ਦੀ ਇਹ ਡਾਕੂਮੈਂਟਰੀ ਬਣੀ ਹੋਈ ਹੈ। ਅਸੀਂ ਉਹਨਾਂ ਦਾ ਇੰਗਲਿਸ਼ ਦੇ ਵਿੱਚ ਸ਼ੁਕਰੀਆ ਅਦਾ ਕਰ ਦਈਏ ਜੇ ਉਹ ਇਸ ਨੂੰ ਸੁਣਨਗੇ। ਹਾਂਜੀ। So as I said earlier, today we'll be sharing John Pilger's 1992 documentary with you. War by Other Means. So we would also like to thank John. I am not sure he would be watching or listening, but maybe later on he may see this Facebook Live or a YouTube video. So thank you very much, John, for doing this kind of work and for making much needed documentaries that actually tell us the real situation and actually expose the so-called superpowers and then the bullies of this world. So thank you very much, and yeah, we feel privileged and honoured in sharing your work with our audiences and in our own mother tongue, Punjabi. Thank you. ਜੀ ਬਿਲਕੁਲ ਜੀ। ਸੋ ਦੋਸਤੋ, ਇਹ ਡਾਕੂਮੈਂਟਰੀ ਦਾ ਨਾਂ ਹੈਗਾ ਵਾਰ ਬਾਏ ਅਦਰ ਮੀਨਸ, ਕਿ ਜੰਗ ਦਾ ਇੱਕ ਵੱਖਰਾ ਤਰੀਕਾ। ਇਹ ਡਾਕੂਮੈਂਟਰੀ 1992 ਦੀ ਬਣੀ ਹੋਈ ਹੈ, ਪਰ ਇਹਦੀ ਜਿਹੜੀ ਮਹੱਤਤਾ ਆ ਉਹ ਅੱਜ ਵੀ ਬਿਲਕੁਲ ਉਸੇ ਹੀ ਤਰ੍ਹਾਂ ਖੜੀ ਹੈ। ਖਾਸ ਕਰਕੇ ਜਦੋਂ ਕਿਸਾਨੀ ਸੰਘਰਸ਼ ਚੱਲ ਰਿਹਾ ਸੀ, ਉਹਦੇ ਵਿੱਚ ਜਿਹੜਾ ਬਾਰ-ਬਾਰ ਜਿਹੜਾ ਨਾਂ ਆਇਆ ਇੰਟਰਨੈਸ਼ਨਲ ਮੋਨੀਟਰੀ ਫੰਡ, ਵਰਲਡ ਬੈਂਕ ਦਾ ਨਾਂ ਆਇਆ, ਜਿਹੜੇ ਮੇਨ ਕਰਤਾ ਜਿਹੜੇ ਇਹ ਕਾਨੂੰਨਾਂ ਦੇ ਮਗਰ ਸੀਗੇ, ਉਹ ਹੀ ਜਿਹੜੇ ਅਦਾਰੇ ਨੇ ਉਹਨਾਂ ਨੂੰ ਇਹ ਐਕਸਪੋਜ਼ ਜਿਹੜਾ 1992 ਦੀ ਡਾਕੂਮੈਂਟਰੀ 'ਚ ਕੀਤਾ। ਇਹਦਾ ਜਿਹੜਾ ਇਹ ਕੇਸ ਸਟੱਡੀ ਹੈ, ਜਿਹੜੀ ਉਦਾਹਰਨ ਦੇ ਤੌਰ 'ਤੇ ਹੈ, ਇਹ ਸਾਰੀ ਫਿਲੀਪੀਨਜ਼ ਮੁਲਕ ਦੇ ਉੱਪਰ ਬੇਸ ਹੈ। ਪਰ ਇਹ ਲਗਭਗ ਜਿਹੜਾ ਉਹਨਾਂ ਦਾ ਇਹ ਸੰਸਥਾਵਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ, ਜਿਹੜੀਆਂ ਇਹ ਸਰਮਾਏਦਾਰੀ ਸੰਸਥਾਵਾਂ ਨੇ, ਉਹਨਾਂ ਦਾ ਜਿਹੜੇ ਵਿਕਾਸਸ਼ੀਲ ਦੇਸ਼ ਨੇ, ਜਿਹਨੂੰ ਆਪਾਂ ਡਿਵੈਲਪਿੰਗ ਮੁਲਕ ਕਹਿੰਦੇ ਹਾਂ, ਉਹ ਬਿਲਕੁਲ ਉਹੋ ਜਿਹਾ ਹੀ ਹੈ। ਸੋ ਦੋਸਤੋ, ਇਹ ਜਦੋਂ ਬਹੁਤ ਸਾਰੇ ਦੋਸਤ ਜਿਹੜੀਆਂ ਕੌਨਸਪੀਰੇਸੀ ਥਿਊਰੀਆਂ, ਸਾਜ਼ਿਸ਼ਾਂ ਵੱਲ ਤੁਰ ਪੈਂਦੇ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਇਹ ਜਿਹੜੀਆਂ ਬੈਂਕਾਂ ਨੇ, ਇਹੋ ਜਿਹੇ ਜਿਹੜੇ ਸੰਸਥਾਵਾਂ ਨੇ, ਉਹ ਬਿਲਕੁਲ ਤੁਹਾਡੇ ਸਾਹਮਣੇ ਬੈਠੇ ਹੋਏ ਨੇ। ਤੁਹਾਡੇ ਸਾਹਮਣੇ G20 ਜਦੋਂ ਭਾਰਤ ਦੇ ਵਿੱਚ ਗਿਆ ਆ, ਉਹ ਕੀ ਉੱਥੇ ਪ੍ਰਮੋਟ ਕਰਕੇ ਆਇਆ ਆ, ਇਹਦੇ ਵਿੱਚ ਕੋਈ ਲੁਕਿਆ ਇਹ ਕਬਾਲ ਬਿਲਕੁਲ ਨਹੀਂ ਹੈਗਾ। ਤੁਹਾਡੇ ਸਾਹਮਣੇ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ, ਲੋਕ ਵਿਰੋਧੀ ਜਿਹੜੀਆਂ ਪਾਲਿਸੀਆਂ ਨੇ, ਸਰਮਾਏਦਾਰਾਂ ਪੱਖੀ ਪਾਲਿਸੀਆਂ ਨੇ, ਔਰ ਇਹ ਬਹੁਤ ਵੱਡਾ ਜਿਹੜਾ ਮੁਨਾਫਾ ਮੁਲਕਾਂ ਨੂੰ ਕਰਜ਼ਾ ਦੇ ਕੇ ਕਮਾਉਂਦੀਆਂ ਨੇ, ਬਿਲਕੁਲ ਸਾਰਾ ਕੁਝ ਤੁਹਾਡੇ ਸਾਹਮਣੇ ਪਿਆ ਹੈ। ਸੋ ਕੋਈ ਇਹੋ ਜਿਹਾ ਲੁਕਿਆ ਇਹ ਕਬਾਲ ਨਹੀਂ ਹੈਗਾ, ਸਾਹਮਣੇ ਸਾਰਾ ਕੁਝ ਸਾਡੇ ਕੁਝ ਹੋ ਰਿਹਾ। ਸੋ ਇਹ ਜਿਹੜੀ ਡਾਕੂਮੈਂਟਰੀ ਹੈ ਕਿ ਵਾਰ ਬਾਏ ਅਦਰ ਮੀਨ, ਜੰਗ ਦਾ ਵੱਖਰਾ ਤਰੀਕਾ, ਉਹਦੇ ਵਿੱਚ ਇਹ ਜਿਹੜਾ ਇੱਕ ਤਾਂ ਹੁੰਦਾ ਜਿਹੜਾ ਵਿਅਕਤੀਗਤ ਕਰਜ਼ਾ ਹੈ, ਜਿਹੜਾ ਹਰ ਇੱਕ ਬੰਦਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਰਜ਼ਾਈ ਹੈ, ਚਾਹੇ ਉਹ ਨਿਊਜ਼ੀਲੈਂਡ ਦੇ ਵਿੱਚ ਹੋਵੇ, ਚਾਹੇ ਭਾਰਤ ਦੇ ਵਿੱਚ ਹੋਵੇ, ਇਹ ਵਿਅਕਤੀਗਤ ਕਰਜ਼ਾ। ਜਿਹੜਾ ਦੂਸਰਾ, ਜਿਹੜਾ ਉਸ ਤੋਂ ਵੀ ਖਤਰਨਾਕ ਕਰਜ਼ਾ, ਜਿਹੜਾ ਮੁਲਕਾਂ ਨੂੰ, ਜਿਹੜਾ ਖਾਸ ਕਰਕੇ ਗਰੀਬ ਮੁਲਕਾਂ ਨੂੰ, ਇਹ ਜਿਹੜੀਆਂ ਸੰਸਥਾਵਾਂ ਨੇ, ਜਿਹੜੀਆਂ ਅਮੀਰ ਮੁਲਕਾਂ 'ਚ ਬੈਠੀਆਂ ਹੋਈਆਂ ਨੇ, ਉਹ ਪੂਰੇ ਮੁਲਕ ਨੂੰ ਕਰਜ਼ਾਈ ਕਰਦੀਆਂ ਨੇ। ਔਰ ਉਹ ਜਦੋਂ ਮੁਲਕ ਨੇ ਜਿਹੜੇ ਉਹਨਾਂ ਨੇ ਮੂਲ ਤਾਂ ਕੀ ਵਾਪਸ ਕਰਨਾ, ਈਵਨ ਉਹਨਾਂ ਦਾ ਜਿਹੜਾ ਵਿਆਜ ਹੁੰਦਾ ਆ, ਉਹ ਜਿੰਨਾ ਮੁਲਕ ਦਾ ਬਜਟ ਹੁੰਦਾ, ਉਹ ਜਿਹੜਾ ਵਿਆਜ ਹੀ ਉਹ ਸਿਰਫ ਪੇ ਕਰਦੇ ਆ। ਅਤੇ ਉਹਦੇ ਵਿੱਚ ਜਿਹੜੇ ਉਹਨਾਂ ਦੇ ਮੁਲਕ ਦੇ ਜਿਹੜੇ ਆਪਣੇ ਬਸ਼ਿੰਦੇ ਨੇ, ਉਹ ਬੜੀ ਗਰੀਬੀ ਦੇ ਵਿੱਚ ਉਹ ਰਹਿੰਦੇ ਨੇ, ਕਿਉਂਕਿ ਉਹ ਆਪਣੇ ਮੁਲਕ 'ਤੇ ਉਹ ਪੈਸਾ ਨਹੀਂ। ਅਸੀਂ ਮੇਰੇ ਖਿਆਲ ਜ਼ਿਆਦਾ ਇਸ 'ਤੇ ਨਾ ਗੱਲ ਕਰੀਏ, ਡਾਕੂਮੈਂਟਰੀ ਆਪਾਂ ਸ਼ੁਰੂ ਕਰਾਂਗੇ। ਸੋ ਅਨੂ ਜੀ, ਇਹਨੂੰ ਆਪਾਂ ਸ਼ੁਰੂ ਕਰ ਦਈਏ, ਉਸ ਤੋਂ ਬਾਅਦ ਫਿਰ ਨਾਲ ਰੋਕ ਕੇ ਫਿਰ ਆਪਾਂ ਉਹਨਾਂ ਦੀ ਗੱਲਬਾਤ ਜਿਹੜੀ ਉਹ ਕਰਾਂਗੇ। ਜੀ।
That symbol of concern and generosity. Did you know that during that year, the hungriest countries in Africa gave twice as much money to us in the developed world as we gave to them? ਹਾਂਜੀ Remember Live Aid in 1985, that symbol of concern and generosity? Did you know that during that year, the hungriest countries in Africa gave twice as much money to us in the developed world as we gave to them? There was another famine last year. Perhaps you were one of those who took part in Red Nose Day. Did you know that before that day was over, the equivalent of all the money that Comic Relief had raised in Britain, about £12 million, had come back to the rich countries? For every day, this amount is given by the poor. ਸੋ ਦੋਸਤੋ ਉਹ ਅਸੀਂ ਮਾਫੀ ਚਾਹੁੰਦੇ ਹਾਂ ਕਿਉਂਕਿ ਸਾਡੇ ਵਾਸਤੇ ਦੋਸਤੋ ਇਹ ਨਵਾਂ ਐਕਸਪੈਰੀਮੈਂਟ ਵਾ ਅਸੀਂ ਕਿੰਨੇ ਇਹਦੇ ਵਿੱਚ ਕਾਮਯਾਬ ਹੁੰਦੇ ਹਾਂ ਉਹ ਦੱਸ ਰਹੇ ਨੇ ਕਿ ਜਿਵੇਂ ਇੱਕ ਵੱਡੇ ਜਿਹੜੇ ਕੌਂਸਰਟ ਨੂੰ ਆਪਾਂ ਕੀ ਕਹਾਂਗੇ ਵੱਡੇ ਜਿਹੜੇ ਕਲਚਰਲ ਸੰਗੀਤਕ ਪ੍ਰੋਗਰਾਮ ਜਾਂ ਉਹ ਸੱਭਿਆਚਾਰਕ ਪ੍ਰੋਗਰਾਮ ਕੀਤੇ ਜਾਂਦੇ ਨੇ ਬਹੁਤ ਵੱਡੇ ਲੈਵਲ ਦੇ ਉੱਪਰ ਅਤੇ ਉਹ ਇਸ ਕਰਕੇ ਕੀਤੇ ਜਾਂਦੇ ਨੇ ਕਿ ਅਸੀਂ ਜਿਹੜੇ ਜਿੰਨਾ ਵੀ ਉਸ ਤੋਂ ਜਿਹੜਾ ਪੈਸਾ ਇਕੱਠਾ ਹੁੰਦਾ ਹੈ ਫੰਡ ਰੇਜ਼ ਜਿਹੜੀ ਹੁੰਦੀ ਆ ਉਹ ਅਸੀਂ ਜਿਹੜੇ ਗਰੀਬ ਮੁਲਕ ਨੇ ਉਹਨਾਂ ਨੂੰ ਅਸੀਂ ਦੇਵਾਂਗੇ ਔਰ ਜਦ ਕਿ ਉਹਨਾਂ ਨੇ ਨਾਂ ਲਿਆ ਜਿਹੜੀ ਲਾਈਵ ਏਡ ਇਹ ਬਹੁਤ ਇੱਕ UK ਦੇ ਵਿੱਚ ਇੰਗਲੈਂਡ ਦੀ ਸੰਸਥਾ ਹੈਗੀ ਹੈ ਜੀ ਉਹ ਟਾਈਮ ਟੂ ਟਾਈਮ ਇਹ ਇੱਕ ਮਤਲਬ ਦੁਨੀਆ ਦੇ ਜਿਹੜੇ ਸਭ ਤੋਂ ਵੱਡੇ ਸਿੰਗਰ ਨੇ ਉਹਨਾਂ ਨੂੰ ਇੱਕ ਵੱਡੀ ਸਟੇਜ ਬਣਾ ਕੇ ਅਤੇ ਬਹੁਤ ਵੱਡੇ ਲੈਵਲ ਲੱਖਾਂ ਦੇ ਹਿਸਾਬ ਨਾਲ ਉੱਥੇ ਲੋਕ ਇਕੱਠੇ ਹੁੰਦੇ ਨੇ ਅਤੇ ਉਸ ਤੋਂ ਬਹੁਤ ਇੱਕ ਵੱਡੇ ਲੈਵਲ ਦੇ ਉੱਪਰ ਪੈਸਾ ਇਕੱਠਾ ਕੀਤਾ ਜਾਂਦਾ ਹੈ ਸੋ ਉਹ ਦੱਸ ਰਹੇ ਨੇ ਕਿ ਜਿੰਨਾ ਉਹਨਾਂ ਨੇ ਪੈਸਾ ਇੱਕ ਦਿਨ 'ਚ ਇਕੱਠਾ ਕੀਤਾ ਹੈ ਉਹ ਤੋਂ ਦੁੱਗਣਾ ਪੈਸਾ ਜਿਹੜਾ ਆ ਉਹ ਅਫਰੀਕਾ ਤੋਂ ਜਿਸ ਮੁਲਕ ਵਾਸਤੇ ਉਹਨਾਂ ਦੀ ਮਦਦ ਕਰਨੀ ਚਾਹੀ ਸੀ ਉਹ ਵਾਪਸ ਉਹਨਾਂ ਦੇ ਮੁਲਕ ਦੇ ਵਿੱਚ ਵਾਪਸ ਆ ਚੁੱਕਿਆ ਫਿਰ ਉਹਨਾਂ ਨੇ ਜਿਹੜਾ ਰੈੱਡ ਨੋਜ਼ ਡੇਜ਼ ਇਹ ਵੀ ਇੱਕ ਇਹੋ ਜਿਹੀ ਸੰਸਥਾ ਹੈ ਉਹਦੇ ਵਿੱਚ ਉਹਨਾਂ ਨੇ 12 ਮਿਲੀਅਨ ਦਾ ਜਿਹੜਾ ਅੰਕੜਾ ਦਿੱਤਾ ਆ ਵੀ ਉਹ ਜਿੰਨਾ ਉਹਨਾਂ ਨੇ ਉਹ ਪੈਸਾ ਇਕੱਠਾ ਕੀਤਾ ਆ ਉਸ ਤੋਂ ਕਿਤੇ ਜ਼ਿਆਦਾ ਜਿਹੜੇ ਗਰੀਬ ਮੁਲਕ ਵਾਸਤੇ ਉਹਨਾਂ ਨੇ ਇਕੱਠਾ ਕੀਤਾ ਸੀਗਾ ਉਸ ਤੋਂ ਦੁੱਗਣਾ ਪੈਸਾ ਜਿਹੜਾ ਉਸੇ ਗਰੀਬ ਮੁਲਕ ਤੋਂ ਵਾਪਸ ਆ ਚੁੱਕਿਆ ਜਿਹੜਾ ਉਹਨਾਂ ਨੇ ਕਰਜ਼ਾ ਦਿੱਤਾ ਸੀਗਾ ਉਹ ਕਰਜ਼ਾ ਵਾਪਸ ਕਰਨ ਦੀ ਸ਼ਕਲ ਦੇ ਵਿੱਚ ਜੀ to the rich has interest payments on loans that most of them never asked for or knew existed. In other words, contrary to a myth long popular in the West, it's been the poor of the world who've financed the rich, not the other way round. And this film ਸੋ ਦੋਸਤੋ ਉਹ ਦੱਸ ਰਹੇ ਨੇ ਕਿ ਇੱਕ ਜਿਹੜੀ ਇੱਕ ਮਿਥ ਨੂੰ ਆਪਾਂ ਮਿਥ ਹੀ ਕਹਾਂਗੇ ਜੀ ਮਿਥ ਇੱਕ ਹਾਂਜੀ ਲੋਕਾਂ 'ਚ ਇੱਕ ਜਿਹੜਾ ਧਾਰਨਾ ਬਣੀ ਹੋਈ ਹੈ ਕਿ ਜਿਹੜੇ ਅਮੀਰ ਮੁਲਕ ਨੇ ਉਹ ਗਰੀਬ ਮੁਲਕਾਂ ਦੀ ਮਦਦ ਕਰਦੇ ਨੇ ਜਦ ਕਿ ਜਿਹੜੀ ਰਿਐਲਿਟੀ ਆ ਉਹ ਬਿਲਕੁਲ ਉਲਟ ਆ ਕਿਉਂਕਿ ਦੋਸਤੋ ਇਹ ਮਤਲਬ ਇੱਕ ਬੜੀ ਸੋਚਣੇ ਵਾਲੀ ਗੱਲ ਹੈ ਕਿ 1960 ਦੇ ਦਹਾਕੇ ਤੱਕ ਜੇ ਆਪਾਂ ਇੰਗਲੈਂਡ ਦੀ ਗੱਲ ਕਰੀਏ ਅਤੇ ਲਗਭਗ ਜਿੰਨੇ ਵੀ ਬਸਤੀਵਾਦ ਮੁਲਕ ਸੀਗੇ ਉਹ ਸਾਰੇ ਆਜ਼ਾਦ ਹੋ ਚੁੱਕੇ ਸੀ ਅਤੇ ਇਹ ਇੱਕਦਮ ਹੋ ਗਿਆ ਵੀ ਉਹ ਮੁਲਕ ਜਿਹੜਾ ਹੈ ਉਸ ਤੋਂ ਬਾਅਦ ਵੀ ਅਮੀਰ ਹੀ ਅਮੀਰ ਹੋਈ ਜਾਂਦਾ ਹੈ ਕਿਉਂਕਿ ਜਿਹੜੇ ਲੁੱਟ ਦੇ ਜਿਹੜੇ ਤਰੀਕੇ ਨੇ ਉਹ ਬਦਲ ਚੁੱਕੇ ਨੇ ਇੱਕ ਡਾਇਰੈਕਟ ਕਿਤੇ ਉਹਨਾਂ ਦਾ ਬਸਤੀਵਾਦ ਨਹੀਂ ਹੈ ਪਰ ਇਹ ਜਿਹੜੇ ਮੁਲਕਾਂ ਨੂੰ ਕਰਜ਼ਾ ਦੇ ਕੇ ਅਤੇ ਫਿਰ ਉਹ ਕਰਜ਼ਾਈ ਕਰਕੇ ਉਹਨਾਂ 'ਤੇ ਵਿਆਜ ਦੇ ਉੱਪਰ ਸੋ ਹਾਂਜੀ ਅੱਗੇ ਆਪਾਂ ਚੱਲਦੇ sets out to explain why. It's also a film about war. A war you don't see on your television screens, for it's seldom news. It's been described as a silent war. Instead of soldiers dying, there are children dying. More than 500,000 in So ਦੋਸਤੋ ਇਹ ਜਿਹੜੀ ਜੰਗ ਆ ਇਹਦੇ ਵਿੱਚ ਨਾ ਕੋਈ ਹਥਿਆਰ ਹੈ ਇਹਦੇ ਵਿੱਚ ਨਾ ਕੋਈ ਜਿਹੜੇ ਆਪਣੇ ਫੌਜੀ ਮਰ ਰਹੇ ਨੇ ਨਾ ਕੋਈ ਬੰਬ ਚੱਲ ਰਹੇ ਨੇ ਇਹ ਇੱਕ ਤਰ੍ਹਾਂ ਦੀ ਇੱਕ ਸਾਇਲੈਂਟ ਇੱਕ ਖਾਮੋਸ਼ੀ ਕਿਸਮ ਦੀ ਇੱਕ ਜੰਗ ਆ ਪਰ ਇਹਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚੇ ਔਰਤਾਂ
ਬੰਦੇ ਮਰ ਰਹੇ ਨੇ, ਗਰੀਬੀ ਨਾਲ ਮਰ ਰਹੇ ਨੇ। ਸੋ ਆ ਜਿਹੜੀਆਂ ਤੁਸੀਂ ਤਸਵੀਰਾਂ ਵੀ ਵੇਖ ਰਹੇ ਹੋ, ਅੱਗੇ ਜਾ ਕੇ ਗੱਲ ਕਰਾਂਗੇ ਕਿ ਇਸ ਏਰੀਏ ਦੀ ਫਿਲੀਪੀਨਸ ਦੇ ਵਿੱਚ। ਸੋ ਇਹ ਇੱਕ ਸਾਇਲੈਂਟ ਕਿਸਮ ਦੀ, ਇੱਕ ਖਾਮੋਸ਼ ਕਿਸਮ ਦੀ ਇਹ ਜਿਹੜੀ ਇਹ ਜੰਗ ਹੈ ਆ ਜੀ। 1 year, according to the United Nations, that's more than twice the number of dead in the Gulf War. Instead of the bombing of bridges, there's the tearing down of forests and other natural resources, the bulldozing of farmland, and the running down of schools and hospitals. In many ways, it's like a colonial war. The difference is that these days, people and the resources are controlled not by viceroys and occupying armies, but by other, more sophisticated means, of which the principal weapon is debt. ਹਾਂਜੀ ਤੁਸੀਂ ਹਾਂਜੀ ਜਾਰੀ ਰੱਖ। ਹਾਂ ਬਿਲਕੁਲ, ਮੈਂ ਕਿਹਾ ਇਹ ਉਹੀ ਗੱਲ ਉਹ ਕਰ ਰਹੇ ਨੇ ਕਿ ਕਿਸ ਤਰੀਕੇ ਦੇ ਨਾਲ ਇਹ ਜਿੱਦਾਂ ਪਹਿਲਾਂ ਗੱਲ ਕੀਤੀ ਵੀ ਇਹ ਬਸਤੀਵਾਦ ਨਹੀਂ ਹੈਗਾ ਵੀ ਇਹ ਇੱਕ ਜਦੋਂ ਫੌਜ ਦੂਜੀ ਫੌਜ 'ਤੇ ਹਮਲਾ ਕਰਦੀ ਹੈ, ਸੋ ਉਹ ਉਹਨਾਂ ਦੇ ਜਿਹੜੇ ਉਹਨਾਂ ਦੇ ਡੇਰੇ ਹੁੰਦੇ ਨੇ, ਜਿਹੜੇ ਜਿੱਥੇ ਉਹਨਾਂ ਦਾ ਬਣਿਆ ਹੁੰਦਾ ਜਾਂ ਛਾਉਣੀਆਂ ਹੁੰਦੀਆਂ, ਉਹਨਾਂ 'ਤੇ ਹਮਲਾ ਕਰਦੀ ਆ। ਪਰ ਇਹ ਜਿਹੜੀ ਜੰਗ ਵਾ ਇਹਦੇ ਵਿੱਚ ਸਕੂਲ ਢਾਏ ਜਾ ਰਹੇ ਨੇ ਬੱਚਿਆਂ ਦੇ ਵਾਸਤੇ, ਜਿਹੜੇ ਆਪਣੇ ਜਿਹੜੇ ਲੋਕਾਂ ਦੇ ਜਿਹੜੇ ਨੈਚੁਰਲ ਕੁਦਰਤੀ ਜਿਹੜੇ ਸਰੋਤ ਨੇ ਉਹਨਾਂ ਦਾ ਘਾਣ ਕੀਤਾ ਜਾ ਰਿਹਾ, ਜੰਗਲ ਕੱਟੇ ਜਾ ਰਹੇ ਨੇ, ਮਾਈਨਿੰਗ ਹੋ ਰਹੀ ਹੈ, ਸਾਰਾ ਜਿਹੜਾ ਲੋਕਾਂ ਦੇ ਉੱਪਰ ਉਹਨਾਂ ਜਿਹੜਾ ਡਾਇਰੈਕਟ ਇਫੈਕਟ ਪੈਂਦਾ। ਪਰ ਇਹ ਉਹੋ ਜਿਹੀ ਨਹੀਂ ਗੀ ਵੀ ਜੇ ਇੱਕ ਬਹੁਤ ਵੱਡੀ ਬੰਬਾਰੀ ਕਿਸਮ ਹੋ ਰਹੀ ਹੈ, ਪਰ ਉਹ ਜਿਹੜੀ ਅਖੀਰ ਦੇ ਵਿੱਚ ਗੱਲ ਕਹਿ ਕੇ ਗਏ ਨੇ ਕਿ ਇਹ ਜਿਹੜੀ ਜੰਗ ਵਾ ਇਹਦਾ ਜਿਹੜਾ ਸਭ ਤੋਂ ਵੱਡਾ ਹਥਿਆਰ ਵਾ ਉਹ ਕਰਜ਼ਾ ਹੈ। ਹਾਂ, ਲੋਕਾਂ ਨੂੰ ਦੇਸ਼ਾਂ ਦੇ ਦੇਸ਼ ਕਰਜ਼ਾਈ ਕਰਨੇ ਜੀ। ਠੀਕ, ਹਾਂਜੀ। There are no bullets, but it's a war in which people are dying. War and debt are exactly the same thing, except for one point, which is that nobody needs to occupy territory today. Well, in the 1980s, the World Bank and IMF and the US government and the British government would... ਹਾਂਜੀ, ਸੋ ਉਹ ਦੱਸ ਰਹੇ ਨੇ ਕਿ ਜਿਹੜਾ ਇਹਦੇ ਵਿੱਚ ਬੁਲਟ ਨਹੀਂ ਹੈ, ਇਹਦੇ ਵਿੱਚ ਮਤਲਬ ਗੋਲੀ ਬਰੂਦ ਉਹ ਸਾਰਾ ਕੁਛ ਨਹੀਂ ਹੈ। ਹਾਂਜੀ, ਉਹ ਮੇਨ ਹਥਿਆਰ ਜਿਹੜਾ ਉਹਨਾਂ ਦਾ ਕਰਜ਼ਾ ਹੈ ਆ ਜੀ। ਬਿਲਕੁਲ, ਹਾਂਜੀ। Say to developing countries, you cut government spending, you increase exports, you privatize, or you won't get new loans. ਸੋ ਦੋਸਤੋ, ਆਹ ਜਿਹੜੀ ਗੱਲ ਹੈ ਜਿਹਨੂੰ ਆਪਾਂ ਨਵ ਉਦਾਰਵਾਦ ਕਹਿੰਦੇ ਹਾਂ, ਕਿ ਜਿਹੜੇ ਗਰੀਬ ਮੁਲਕ ਨੇ, ਜਿਹੜਾ ਵਿਕਾਸਸ਼ੀਲ ਮੁਲਕ ਨੇ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਆਪਣੇ ਜਿੰਨੀ ਤੁਹਾਡੇ ਪਬਲਿਕ ਅਦਾਰੇ ਨੇ, ਚਾਹੇ ਉਹ ਟਰਾਂਸਪੋਰਟ ਦਾ ਹੋਵੇ, ਚਾਹੇ ਘਰਾਂ ਦਾ ਹੋਵੇ, ਪਬਲਿਕ ਜਾਂ ਅਸੀਂ ਉਹਨਾਂ ਨੂੰ ਸਰਕਾਰੀ ਕਹਿ ਸਕਦੇ ਹਾਂ। ਹਾਂਜੀ, ਉਹਨਾਂ ਨੂੰ ਪ੍ਰਾਈਵੇਟ ਕਰੋ, ਤੇ ਨਹੀਂ ਤਾਂ ਅਸੀਂ ਆਹ ਜਿਹੜੀਆਂ ਸਾਡੀਆਂ ਫਿਰ ਅਸੀਂ ਤੁਹਾਨੂੰ। ਸੋ ਮਤਲਬ ਉਹਨਾਂ ਨੂੰ ਇਹ ਕੌਣ ਕਹਿ ਰਿਹਾ ਆ? ਇਹ ਜਿਹੜੇ ਇੰਟਰਨੈਸ਼ਨਲ ਮੋਨੀਟਰੀ ਫੰਡ ਤੇ ਵਰਲਡ ਬੈਂਕ ਜਿਹੜੇ ਉਹ ਇਹ ਕਹਿ ਰਹੇ ਕਿ ਅਗਰ ਤੁਸੀਂ ਮਤਲਬ ਆਪਣਾ ਜਿਹੜੀ ਬਜਟ ਨੇ ਉਹ ਘਟਾਉਂਦੇ ਨਹੀਂ, ਜੇ ਤੁਸੀਂ ਉਹ ਸੇਵਾਵਾਂ ਨੂੰ ਹੋਰ ਪ੍ਰੋਫਿਟੇਬਲ ਜਾਂ ਮੁਨਾਫੇ ਵਾਲੀਆਂ ਬਣਾਉਣ ਲਈ ਉਹਨਾਂ ਦਾ ਨਿੱਜੀਕਰਨ ਨਹੀਂ ਕਰਦੇ, ਤਾਂ ਅਸੀਂ ਤੁਹਾਡੇ ਕਰਜ਼ੇ ਆ ਜਿਹੜੇ ਉਹ ਘਟਾਵਾਂਗੇ। ਨਹੀਂ, ਅਸੀਂ ਤੁਹਾਨੂੰ ਕਰਜ਼ੇ ਦੇਵਾਂਗੇ ਨਹੀਂ, ਇਹ ਕੰਡੀਸ਼ਨ ਆ। ਜਿਵੇਂ ਹੁਣ ਰੀਸੈਂਟਲੀ ਸ਼੍ਰੀਲੰਕਾ ਦੇ ਵਿੱਚ ਜਿਹੜਾ ਰੈਸੈਸ਼ਨ ਆਇਆ ਹੋਇਆ, ਉਹਦੇ ਵਿੱਚ ਜਿਹੜੀਆਂ ਵਰਲਡ ਬੈਂਕ ਦੀਆਂ, IMF ਦੀਆਂ ਸ਼ਰਤਾਂ ਬਿਲਕੁਲ ਇਹੋ ਜਿਹੀਆਂ ਹੀ ਨੇ ਕਿ ਪ੍ਰਾਈਵੇਟਾਈਜ਼ ਕਰੋ ਤੁਹਾਡੇ ਜਿਹੜੇ ਪਬਲਿਕ ਅਦਾਰੇ ਨੇ, ਐਜੂਕੇਸ਼ਨ ਹੋ ਗਈ, ਟਰਾਂਸਪੋਰਟ ਹੋ ਗਈ, ਸਾਰੀ ਚੀਜ਼ਾਂ ਨੂੰ। ਹਾਂ, ਉਹ ਪੈਨਸ਼ਨ ਵੀ, ਉਹਦੀ ਵੀ ਏਜ ਵਧਾਉਂਦੇ ਨੇ। ਪੈਨਸ਼ਨ ਦੀ ਏਜ ਜਿਹੜਾ ਫਰਾਂਸ ਦੇ ਵਿੱਚ ਇਸ ਟਾਈਮ ਜਿਹੜਾ ਸਭ ਤੋਂ ਵੱਡਾ ਸੰਘਰਸ਼ ਚੱਲ ਰਿਹਾ ਹੈ, ਉਹ ਵੀ ਇਸੇ ਮਸਲੇ ਦੇ ਉੱਪਰ ਆ, ਕਿਉਂਕਿ ਉਹਨਾਂ ਨੇ ਪੈਨਸ਼ਨ ਦੀ ਏਜ ਜਿਹੜੀ ਵਧਾਤੀ ਹੋਈ ਆ। ਉਹ ਵੀ ਇਹੋ ਜਿਹੇ ਜਿਹੜੇ ਅਦਾਰੇ ਨੇ, ਉਹਨਾਂ ਦੀਆਂ ਜਿਹੜੀਆਂ ਇੰਸਟਰਕਸ਼ਨ ਨੇ ਉਹਦੇ ਬੇਸਿਸ ਦੇ ਉੱਪਰ ਇਹ ਚੱਲਦਾ ਕਿ ਆਹ ਸ਼ਰਤਾਂ ਦੇ ਉੱਪਰ ਸਾਨੂੰ ਅਸੀਂ ਕਰਜ਼ਾ ਦੇਵਾਂਗੇ, ਨਹੀਂ ਤੇ ਨਹੀਂ ਦੇਵਾਂਗੇ ਜੀ। Belt tightening is what it's called. What you do is tighten those notches that are easiest to pull. Those notches that affect children, that affect poor people, that affect people who have no power in a political system. ਸੋ ਦੋਸਤੋ, ਇਹ
ਜਦੋਂ ਵੀ ਇਹਨਾਂ ਦੀਆਂ ਜਿਹੜੀਆਂ ਸ਼ਰਤਾਂ ਨੇ ਉਹ ਲਾਗੂ ਹੁੰਦੀਆਂ ਨੇ ਇਹ ਵਿਕਾਸਸ਼ੀਲ ਜਾਂ ਗਰੀਬ ਮੁਲਕਾਂ ਦੇ ਉੱਪਰ, ਅਤੇ ਸਭ ਤੋਂ ਜਿਹੜਾ ਵੱਡਾ ਨੁਕਸਾਨ ਆ ਜਿਹੜਾ ਜਿਹਨੂੰ ਅਸੀਂ ਵਨਰੇਬਲ ਬਿਲਕੁਲ ਹਾਸ਼ੀਏ 'ਤੇ ਧੱਕੇ ਹੋਏ ਲੋਕ ਨੇ ਉਹਨਾਂ ਨੂੰ ਹੁੰਦਾ, ਜਿਹਦੇ ਵਿੱਚ ਬਹੁਤ ਵੱਡੇ ਲੈਵਲ ਦੇ ਉੱਪਰ ਓਬਵੀਅਸਲੀ ਗਰੀਬ ਲੋਕਾਂ ਦੇ ਵਿੱਚ ਵੀ ਜਿਹੜੇ ਬੱਚੇ ਅਤੇ ਔਰਤਾਂ ਦੇ ਉੱਪਰ ਸਭ ਤੋਂ ਜ਼ਿਆਦਾ ਘਾਣ ਜਿਹੜਾ ਅਸਰ ਆ ਇਹਨਾਂ ਦਾ ਹੁੰਦਾ ਜੀ। ਕਿਉਂਕਿ ਜਦੋਂ ਤੁਸੀਂ ਪਹਿਲੇ ਉਹ ਇੰਗਲੈਂਡ ਦੀ ਗੱਲ ਕਰ ਰਹੇ ਸੀਗੇ ਕਿ ਉੱਥੇ ਇੰਨਾ ਹੋਇਆ, ਮੈਂ ਉਹ ਸੋਚ ਰਹੀ ਸੀ ਕਿ ਜਿਹੜੇ ਉੱਥੋਂ ਦੇ ਆਮ ਵਰਕਿੰਗ ਕਲਾਸ ਆ ਉਹਦੇ ਤੱਕ ਨਹੀਂ ਉਹ ਪੈਸਾ ਪਹੁੰਚਿਆ, ਗਰੀਬ ਉਹ ਅਮੀਰਾਂ ਕੋਲ ਹੀ ਰਿਹਾ। ਉਹ ਬਿਲਕੁਲ ਜੀ ਬਿਲਕੁਲ ਇਹ ਵੀ ਆਪਾਂ ਡਿਸਕਸ ਕਰਾਂਗੇ ਵੀ ਐਂ ਨਾ ਸੋਚੋ ਇੰਗਲੈਂਡ 'ਚ ਹਰ ਕੋਈ ਅਮੀਰ ਹੀ ਫਿਰਦਾ ਹਾਂ ਵੀ ਇਹ ਜਿਹੜਾ ਇਹ ਬੈਂਕਾਂ ਜਿਹੜੀਆਂ ਲੁੱਟ ਕੇ ਪੈਸਾ ਲਿਆ ਰਹੀਆਂ ਨੇ ਇਹਨਾਂ ਵਿਕਾਸਸ਼ੀਲ ਮੁਲਕਾਂ ਦੇ ਵਿੱਚੋਂ, ਉਹ ਇੱਥੇ ਆ ਕੇ ਆਮ ਲੋਕਾਂ ਦੇ ਵਿੱਚ ਵੰਡਤਾ ਜਾਂਦਾ। ਨਾ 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 ਅਮੀਰ ਕੋਲ ਹੀ ਰਹਿੰਦਾ। ਉਹ ਇੱਥੇ ਵੀ ਉਹੋ ਜਿਹੇ ਸੰਘਰਸ਼ ਨੇ। ਇਸੀ ਕਰਕੇ ਆਹ ਦੇਖੋ ਜਿਹੜੀ ਮੈਂ ਪਾਈ ਹੋਈ ਹੈ ਵਰਕਰਸ ਆਫ ਦਾ ਵਰਲਡ ਯੂਨਾਈਟ, ਵੀ ਦੁਨੀਆ ਦੇ ਕਾਮਿਓ ਇਕੱਠੇ ਹੋ ਜਾਓ। ਇਹ ਬਿਲਕੁਲ ਇਹ ਮਸਲਾ ਆਪਾਂ ਬਿਲਕੁਲ ਡਿਸਕਸ ਕਰਾਂਗੇ ਕਿ ਇਹ ਬਿਲਕੁਲ ਇੱਦਾਂ ਨਹੀਂ ਹੋ ਰਿਹਾ ਹੈ ਵੀ ਆਮ ਲੋਕਾਂ ਦੇ ਵਿੱਚ ਵੰਡਿਆ ਜਾ ਰਿਹਾ। ਉਹ ਅੰਬਾਨੀ ਅਡਾਨੀ ਹਰ ਜਗ੍ਹਾ ਤੇ ਹੈਗੇ ਨੇ। ਹਾਂਜੀ ਇਹਨਾਂ ਮੁਲਕਾਂ ਦੇ ਵਿੱਚ ਜਿਹੜੀਆਂ ਸੱਜੇ ਪੱਖੀ ਸਰਕਾਰਾਂ ਨੇ ਉਹ ਵੀ ਇਹੀ ਕਰਦੀਆਂ ਨੇ ਵੀ ਸਾਰੇ ਕੁਝ ਨੂੰ ਪ੍ਰਾਈਵੇਟਾਈਜ਼ ਕਰੋ। ਇਸ ਨਿਊਜ਼ੀਲੈਂਡ ਦੇ ਵਿੱਚ ਵੀ ਐਨੀਵੇ ਵੱਖਰਾ ਵਿਸ਼ਾ। ਹਾਂਜੀ ਜੀ। Part of the design of structural adjustment programs, that's what these policies are called, is to drive down real wages. The 1980s. So ਦੋਸਤੋ ਇਹ ਸ਼ਬਦ ਆ ਜਿਹੜਾ ਤੁਸੀਂ ਇਹ ਜਿੰਨੀ ਵਾਰੀ ਵੀ ਤੁਸੀਂ ਇਹ ਸ਼ਬਦ ਸੁਣਨਾ ਉਹ ਬਿਲਕੁਲ ਤੁਹਾਡੇ ਕੰਨ ਖੜੇ ਹੋਣੇ ਚਾਹੀਦੇ ਆ। ਸਟਰਕਚਰਲ ਐਡਜਸਟਮੈਂਟ ਪ੍ਰੋਗਰਾਮ ਮਤਲਬ ਕਿ ਸੰਸਥਾਗਤ ਫੇਰ ਬਦਲ ਦਾ ਪ੍ਰੋਗਰਾਮ। ਇਹ ਜਿਹੜਾ ਸ਼ਬਦ ਆ ਨਾ ਅਸਲ ਦੇ ਵਿੱਚ ਇਹ ਸ਼ਬਦ ਨੂੰ ਜਦੋਂ ਤੁਸੀਂ ਨਵ ਉਦਾਰਵਾਦ ਦੀ ਗੱਲ ਕਰਦੇ ਹੋ, ਉਦਾਰ ਕਰਨਾ ਕਿਸੇ ਦਾ ਭਲਾ ਕਰਨਾ ਹੈ ਨਾ, ਉਹ ਪਰ ਉਹਦੇ ਜਿਹੜਾ ਪਿੱਛੇ ਜਿਹੜੀਆਂ ਨੀਤੀਆਂ ਹੁੰਦੀਆਂ ਨੇ ਉਹ ਹਮੇਸ਼ਾ ਲੋਕ ਵਿਰੋਧੀ ਹੁੰਦੀਆਂ ਨੇ। ਸੋ ਇਹ ਜਿਹੜਾ ਸ਼ਬਦ ਆ ਇਹ ਹਮੇਸ਼ਾ ਇਹ ਜਿਹੜੀਆਂ ਸੰਸਥਾਵਾਂ ਨੇ ਵਰਤਦੀਆਂ ਨੇ। ਸਟਰਕਚਰਲ ਐਡਜਸਟਮੈਂਟ ਪ੍ਰੋਗਰਾਮ, ਸੰਸਥਾਗਤ ਫੇਰ ਬਦਲ ਦਾ ਜਿਹੜਾ ਹੈ ਪ੍ਰੋਗਰਾਮ ਆ, ਉਹਦੇ ਅੰਤਰਗਤ ਬੇਸਿਕਲੀ ਉਹ ਜਿਹੜੀਆਂ ਇਹਨਾਂ ਦੀਆਂ ਨਵ ਉਦਾਰਵਾਦ ਜਿਹੜੀਆਂ ਨੀਤੀਆਂ ਨੇ ਉਹ ਇਹਨਾਂ ਨੇ ਲਾਗੂ ਕਰਨੀਆਂ ਹੁੰਦੀਆਂ। ਉਹ ਕਹਿ ਰਹੇ ਕਿ ਤਨਖਾਹਾਂ ਹਾਂਜੀ ਹਾਂ ਉਹਨਾਂ ਦਾ ਜਿਹੜਾ ਮੇਨ ਜਦੋਂ ਵੀ ਇਹ ਅਨੂ ਜੀ ਮਤਲਬ ਦੁਨੀਆ ਦੇ ਵਿੱਚ ਜਿਸ ਤਰੀਕੇ ਨਾਲ ਮਹਿੰਗਾਈ ਵੱਧ ਰਹੀ ਹੈ, ਜਿਹੜਾ ਵਰਕਿੰਗ ਕਲਾਸ ਆ ਤਰਾਹ ਕਰਨ ਲਈ ਆ। ਔਰ ਮਤਲਬ ਉਹ ਆਪਾਂ ਜਿਹੜੀ ਉਹਦਾ ਡਾਕੂਮੈਂਟਰੀ ਦਾ ਨਾਂ ਹੈਗਾ ਉਹਦੇ ਆਪਣੇ ਛੋਟੇ ਜਿਹੇ ਕਰਦੇ ਨੇ ਉਹ। ਹਾਂਜੀ ਮੈਨੂੰ ਸ਼ਕਲ ਯਾਦ ਆ ਗਈ ਕਿ ਇਨਇਕੁਆਲਿਟੀ ਫॉर ਆਲ, ਉਹ ਵੀ ਆਪਾਂ ਕਰਾਂਗੇ ਜੂ ਡਿਸਕਸ ਕਿ ਉਹ ਨਾ ਹੀ ਉਹ ਬੰਦਾ ਕੋਈ ਉਹ ਸਿਰਫ ਤੇ ਬਿਲ ਕਲਿੰਟਨ ਦੇ ਸਮੇਂ ਦੇ ਵਿੱਚ ਉਹਨੂੰ ਵੈਸੇ ਬਿਲ ਕਲਿੰਟਨ ਨੇ ਸੈਕ ਕਰਤਾ ਸੀ ਕਿ ਨਾ ਉਹਨਾਂ ਦਾ ਉਸ ਸਮੇਂ ਉਹ ਸੀਗਾ ਫਾਈਨਾਂਸ ਲੇਬਰ ਮਿਨਿਸਟਰ ਸੀਗਾ ਉਹ, ਮੈਨੂੰ ਨਾਂ ਉਹਦਾ ਯਾਦ ਭੁੱਲ ਗਿਆ। ਉਹ ਡਾਕੂਮੈਂਟਰੀ ਵੀ ਵੇਖਣ ਵਾਲੀ ਆ ਵੀ 1960 ਦੇ ਦਹਾਕੇ ਦੇ ਵਿੱਚੋਂ ਜਿਹੜੀਆਂ ਲੋਕਾਂ ਦੀਆਂ ਤਨਖਾਹਾਂ ਨੇ ਉਹ ਸਟੈਗਨੇਟਡ ਨੇ, ਮਤਲਬ ਖੜੀਆਂ, ਮਤਲਬ ਉਹਨਾਂ ਦੇ ਸਥਿਰ ਨੇ ਕਿ ਉਹਨੂੰ ਮਹਿੰਗਾਈ ਦੇ ਨਾਲ ਇਨਫਲੇਸ਼ਨ ਦੇ ਨਾਲ ਉਹਨਾਂ ਦੇ ਵਿੱਚ ਬਿਲਕੁਲ ਵਾਧਾ ਨਹੀਂ ਉਹਨਾਂ ਦੀ ਖੜੋਤ ਆ। ਸੋ ਇਸ ਕਰਕੇ ਇਹ ਇੱਦਾਂ ਬਿਲਕੁਲ ਨਹੀਂ ਸਮਝਣਾ ਚਾਹੀਦਾ ਵੀ ਇੱਥੇ ਦੇ ਲੋਕ ਜਿਹੜੇ ਕਾਮੇ ਨੇ ਉਹ ਅਮੀਰ ਹੋ ਰਹੇ ਨੇ ਗਰੀਬ ਦੇਸ਼ਾਂ ਦੀ ਲੁੱਟ ਕਰਕੇ। ਜੀ have been a lost decade for development. The brunt has been borne by the most vulnerable groups, children or mothers with young children. To understand the debt question, one has to understand first that what is taking place today is the greatest transfer of public wealth to private hands in the history of this earth. ਸੋ ਦੋਸਤੋ ਉਹ ਦੱਸ ਰਹੇ ਨੇ ਕਿ ਜੇ ਅਸਲ ਦੇ ਵਿੱਚ ਇਹ ਜਿਹੜਾ ਕਰਜ਼ੇ ਦਾ ਜਿਹੜੀ ਇਹ ਤਰਾਸਦੀ ਹੈ ਇਹਨੂੰ ਜੇ ਸਮਝਣਾ ਹੋਵੇ ਵੀ ਮਨੁੱਖਤਾ ਦੀ ਸਾਰੇ ਇਤਿਹਾਸ ਦੇ ਵਿੱਚ ਇਹ ਜਿਹੜਾ ਸਮਾਂ ਨਵ ਉਦਾਰਵਾਦ ਦਾ ਅਸੀਂ ਇਹਨੂੰ ਕਹਿ ਸਕਦੇ ਹਾਂ ਇਹ 60 ਦੇ 70 ਦੇ ਦਹਾਕੇ ਤੋਂ ਬਾਅਦ 80 ਤੋਂ ਬਾਅਦ ਜ਼ਿਆਦਾ ਇਹਦਾ ਪ੍ਰਚੰਡ ਸ਼ੁਰੂ ਹੋਇਆ। ਇਹ ਜਿਹੜੀ ਪਬਲਿਕ ਜਿਹੜੀ ਲੋਕਾਂ ਦਾ ਸਰਮਾਇਆ ਆ ਉਹ ਮਨੁੱਖੀ ਇਤਿਹਾਸ ਦੇ ਵਿੱਚ ਉਹ ਪ੍ਰਾਈਵੇਟ ਨਿੱਜੀ ਹੱਥਾਂ ਦੇ ਵਿੱਚ ਉਹ ਜਾ ਰਿਹਾ ਹੈ। ਨਿੱਜੀ ਉਹ ਮਤਲਬ ਜਿਹੜੇ ਇਹ ਕਿਉਂਕਿ ਦੋਸਤੋ ਜਿਹੜੀ ਇਹ ਬੈਂਕ ਵਾ ਇਹ ਬੈਂਕ ਕੋਈ ਬਿਲਡਿੰਗ ਨਹੀਂ ਹੈ, ਇਹ ਬੈਂਕਾਂ ਦੇ ਸ਼ੇਅਰ ਹੋਲਡਰ ਨੇ। ਇਹਨਾਂ ਦੇ ਵਿੱਚ ਜਿਹੜੇ ਬੰਦੇ ਨੇ ਜਿਹੜੇ ਇਨਵੈਸਟ ਕਰਦੇ ਨੇ
ਉਹ ਜਦੋਂ ਫਿਰ ਇਹਨਾਂ ਨੂੰ ਉਹ ਜਿਹੜੀਆਂ ਬੈਂਕਾਂ ਦੇ ਜਦੋਂ ਉਹਨਾਂ ਨੂੰ ਉਹ ਫਾਇਦਾ ਹੁੰਦਾ ਆ ਅਤੇ ਉਹ ਜਿਹੜੇ ਸ਼ੇਅਰ ਹੋਲਡਰ ਨੇ ਉਹਨਾਂ ਨੂੰ ਫਾਇਦਾ ਹੁੰਦਾ ਹੈ। ਸੋ ਇਹ ਮਨੁੱਖੀ ਇਤਿਹਾਸ ਦੇ ਵਿੱਚ ਇਹ 80 ਦੇ ਦਹਾਕੇ ਤੋਂ ਬਾਅਦ ਜਿਹੜੀ ਲੋਕਾਂ ਦਾ ਸਰਮਾਇਆ ਆ ਉਹ ਨਿੱਜੀ ਕੁਛ ਕੁ ਲੋਕਾਂ ਦੇ ਹੱਥ ਦੇ ਵਿੱਚ ਸਭ ਤੋਂ ਵੱਡੇ ਦਰਜੇ ਦੇ ਉੱਪਰ ਗਿਆ ਆ ਜੀ। The process of coercing most of humanity into debt as a means of controlling their resources, their labour and their governments began almost half a century ago. It was not called colonialism. That was a term made defunct by World War II. There were new, hopeful euphemisms. Indeed, this was the beginning of what President Bush now calls the New World Order. ਸੋ ਦੋਸਤੋ ਇਹ ਜਿਹੜੀ ਟਰਮ ਉਹਨਾਂ ਨੇ ਵਰਤੀ ਹੈ ਇਹ ਬਹੁਤ ਮਤਲਬ ਨਾ ਜਿਹੜੇ ਕੌਨਸਪੀਰੇਸੀ ਥਿਊਰੀਆਂ ਵਾਲੇ ਨੇ ਉਹ ਕੋਈ ਹੋਰ ਹੀ ਇਹਦਾ ਮਤਲਬ ਕੱਢਦੇ ਨੇ ਨਿਊ ਵਰਲਡ ਆਰਡਰ ਦਾ। ਹਾਂ ਬੁਸ਼ ਨੇ ਇਹ ਟਰਮ ਵਰਤੀ ਸੀਗੀ ਕਿ ਦੁਨੀਆ ਦੇ ਵਿੱਚ ਇੱਕ ਨਵੇਂ ਤਰੀਕੇ ਦਾ ਆਰਡਰ ਕੀ ਕਹਾਂਗੇ ਜੀ ਆਪਾਂ ਨਿਯਮ ਇੱਦਾਂ ਦੇ ਕੁਛ ਕਹੋਗੇ ਤੁਸੀਂ। ਹਾਂਜੀ ਸੋ ਇਹ ਜਿਹੜਾ ਨਵਾਂ ਜਿਹੜਾ ਇਹ ਦੁਨੀਆ ਦਾ ਜਿਹੜਾ ਆਪਾਂ ਥੋੜ੍ਹਾ ਜਿਹਾ ਪਿੱਛੇ ਕਰ ਲਈਏ। ਹਾਂ ਉਹ ਬੇਸਿਕਲੀ ਇਹ ਕਹਿ ਰਹੇ ਕਿ ਉਹ ਪੁਰਾਣੇ ਸਮੇਂ ਵਾਲੀਆਂ ਚੀਜ਼ਾਂ ਨਹੀਂ ਰਹੀਆਂ ਪਰ ਉਹ ਬਸਤੀਵਾਦ ਨਹੀਂ ਉਹਨੂੰ ਕਹਿੰਦੇ ਹੁਣ ਉਹਨਾਂ ਨੇ ਨਵਾਂ ਨਾਂ ਰੱਖ ਲਿਆ ਜਿਹੜਾ ਨਿਊ ਵਰਲਡ ਆਰਡਰ। ਪਿੱਛੇ ਕਰੀਏ ਨਹੀਂ ਮੈਂ ਕਿਹਾ ਠੀਕ ਹੀ ਹੈ ਜੀ। ਹਾਂਜੀ Bretton Woods, New Hampshire, delegates from 44 allied and associate countries arrived for the opening of the United Nations Monetary and Financial Conference. Invited by President Roosevelt, they will work in the seclusion of this White Mountains resort. Along with the International Monetary Fund, the World Bank was set up at the Bretton Woods Conference in America in 1944. The bank's aim was to finance the reconstruction of Europe, then to develop the Third World. ਹਾਂਜੀ ਦੋਸਤੋ ਇਹ 1945 ਦੇ ਵਿੱਚ ਆਪਾਂ ਪਹਿਲੇ ਪ੍ਰੋਗਰਾਮ ਵਿੱਚ ਵਰਲਡ ਬੈਂਕ ਦੀ ਪੂਰੀ ਹਿਸਟਰੀ ਕਰ ਚੁੱਕੇ ਹਾਂ। ਸੋ ਆਪਾਂ ਉਹ ਡਿਟੇਲ ਦੇ ਵਿੱਚ ਨਹੀਂ ਜਾਵਾਂਗੇ। ਇਹ ਬ੍ਰੈਟਨ ਵੁੱਡ ਜਿਹੜੀ ਜਗ੍ਹਾ ਆ ਉਹ ਪੁਰਾਣੀ ਰੀਲ ਦਿਖਾ ਰਹੇ ਨੇ ਬਲੈਕ ਐਂਡ ਵਾਈਟ, ਉਹਦੇ ਵਿੱਚ ਵਰਲਡ ਬੈਂਕ ਦੀ ਅਤੇ IMF ਦੀ ਸਥਾਪਨਾ ਕੀਤੀ ਗਈ। ਉਹਦਾ ਇਤਿਹਾਸ ਇਹ ਹੈ ਕਿ ਜਿਹੜੀ ਦੂਸਰੀ ਜੰਗ ਆ ਜਿਹੜੀ ਦੂਸਰੀ ਸੰਸਾਰ ਜੰਗ ਆ ਉਸ ਤੋਂ ਬਾਅਦ ਮਤਲਬ ਲੱਖਾਂ ਦੇ ਹਿਸਾਬ ਦੇ ਨਾਲ ਲੋਕਾਂ ਦਾ ਘਾਣ ਹੋਇਆ ਖਾਸ ਕਰਕੇ ਯੂਰਪ ਦੇ ਵਿੱਚ, ਅਤੇ ਉਹਨੂੰ ਜਿਹੜੀ ਤਹਿਸ ਨਹਿਸ ਹੋਇਆ ਸੀਗਾ ਮੁਲਕ ਜਿਹੜੇ ਤਹਿਸ ਨਹਿਸ ਹੋਏ ਸੀ ਉਹਨਾਂ ਨੂੰ ਮੁੜ ਕੇ ਬਣਾਉਣ ਵਾਸਤੇ ਇਹ ਜਿਹੜੀ ਬੈਂਕ ਦੀ ਸਥਾਪਨਾ ਕੀਤੀ ਗਈ ਸੀ। ਇਹਦਾ ਕਦੇ ਵੀ ਏਮ ਜਿਹੜਾ ਸੀਗਾ ਬਿਲਕੁਲ ਜਿਵੇਂ ਉਸੇ ਤਰੀਕੇ ਨਾਲ ਜਿਹੜੀ ਨੇਟੋ ਆ ਜਿਹੜੀ ਯੂਰਪ ਦੀ ਜਿਹੜੀ ਇੱਕ ਸੈਨਿਕ ਸ਼ਕਤੀ ਹੈ ਉਹਦੀ ਵੀ ਸਥਾਪਨਾ ਜਦੋਂ ਸੋਵੀਅਤ ਯੂਨੀਅਨ ਸੀਗਾ ਉਹ ਤੋਂ ਖਤਰਾ ਇਹਨਾਂ ਨੂੰ ਲੱਗਦਾ ਸੀਗਾ ਉਹਨੂੰ ਬਚਾਉਣ ਵਾਸਤੇ ਕੀਤੀ ਗਈ ਸੀ, ਜਦ ਕਿ ਸੋਵੀਅਤ ਯੂਨੀਅਨ ਖਤਮ ਵੀ ਹੋ ਚੁੱਕਿਆ। ਕਿਸ ਤਰੀਕੇ ਦੇ ਨਾਲ ਉਹ ਇਸ ਟਾਈਮ ਯੂਕਰੇਨ ਦੇ ਵਿੱਚ ਰਸ਼ੀਆ ਦੇ ਖਿਲਾਫ ਲੜ ਰਹੇ ਨੇ। ਸੋ ਇਹ 1945 ਦੇ ਵਿੱਚ ਇਹਦੀ ਸਥਾਪਨਾ ਕੀਤੀ ਗਈ ਹੈ। ਇਹਦਾ ਕੋਈ ਵੀ ਏਮ ਇਹਨਾਂ ਬੈਂਕਾਂ ਦਾ ਨਹੀਂ ਸੀਗਾ ਵੀ ਜਿਹੜੇ ਦੂਸਰੇ ਮੁਲਕ ਨੇ ਉਹਨਾਂ ਨੂੰ ਤੁਸੀਂ ਕਰਜ਼ਾ ਦੇਣਾ। ਔਰ ਅਨੂ ਜੀ ਵੈਸੇ ਮੈਂ ਐਡ ਕਰਨਾ ਚਾਹੂੰਗਾ 2-3 ਚੀਜ਼ਾਂ ਬਹੁਤ ਇੰਪੋਰਟੈਂਟ ਨੇ। ਜਦੋਂ ਇਹਨਾਂ ਬੈਂਕਾਂ ਨੇ ਕਿਉਂਕਿ ਬਾਕੀ ਮੁਲਕਾਂ ਦੀ ਤਾਂ ਤਬਾਹੀ ਹੋਈ ਸੀਗੀ, ਪਰ ਜਰਮਨੀ ਕਿਉਂਕਿ ਮੇਨ ਦੁਸ਼ਮਣ ਸੀਗਾ ਅਲਾਈਡ ਫੋਰਸਿਸ ਦਾ, ਜਰਮਨੀ ਦੀ ਬਹੁਤ ਵੱਡੇ ਤਰੀਕੇ ਨਾਲ ਤਬਾਹੀ ਹੋਈ ਸੀ। ਸੋ ਮੇਰੇ ਖਿਆਲ ਆ ਕਿ 6-7 ਸਾਲ ਪਹਿਲਾਂ ਦੀ ਗੱਲ ਹੈ ਕਿ ਜਰਮਨੀ ਨੇ ਇਹਨਾਂ ਦਾ ਕਰਜ਼ਾ ਜਿਹੜਾ ਆ ਉਹ ਵਾਪਸ ਕੀਤਾ ਹੈ। ਔਰ ਇਹਦੇ ਵਿੱਚ ਹੈਰਾਨੀ ਦੀ ਗੱਲ ਇਹ ਹੈ ਜਿਹੜਾ ਹੁਣ ਇਹਨਾਂ ਨੇ ਮਾਫ ਨਹੀਂ ਕੀਤਾ। ਹਾਂਜੀ ਨਹੀਂ ਜੀ ਨਹੀਂ, ਉਹ ਮਾਫ ਨਹੀਂ ਸੀ ਕੀਤਾ, ਉਹਨੂੰ ਉੱਤੇ ਇੰਟਰਸਟ ਨਹੀਂ ਸੀ ਲਾਇਆ ਅਤੇ ਕੁਛ ਭਾਗ ਉਹਦਾ ਮਾਫ ਵੀ ਕੀਤਾ ਸੀਗਾ ਕਿਉਂਕਿ ਉਹ ਤੁਹਾਨੂੰ ਇਸ ਕਰਕੇ ਯਾਦ ਆ ਉਹਨੂੰ ਜੀ ਕਿ ਜਦੋਂ ਗਰੀਸ ਵਾਲਾ ਮਸਲਾ ਹੋਇਆ ਅਤੇ ਉਦੋਂ ਜਿਹੜੇ ਕੀ ਨਾ ਉਹਨਾਂ ਦਾ ਜਿਹੜਾ ਮਿਨਿਸਟਰ ਸੀ ਉਹਨਾਂ ਦੇ ਯਾਨਸ ਵਰਫਾਕਿਸ, ਉਹ ਬਾਰ-ਬਾਰ ਇਹੀ ਕਹਿੰਦੇ ਸੀਗੇ ਵੀ ਜਿਵੇਂ ਤੁਸੀਂ ਜਰਮਨੀ ਦਾ ਕਰਜ਼ਾ ਮਾਫ ਕੀਤਾ ਜਾਂ ਉਹਦਾ ਇੰਟਰਸਟ ਲਈ ਤੁਸੀਂ ਨਹੀਂ ਲਿਆ, ਗਰੀਸ ਦਾ ਕਿਉਂ ਨਹੀਂ ਤੁਸੀਂ ਮਾਫ ਕਰ ਸਕਦੇ। ਸੋ ਉਸ ਤੋਂ ਬਾਅਦ ਜੇ ਆਪਾਂ ਜਿਹੜਾ ਦੂਜੀ ਜੰਗ ਤੋਂ ਬਾਅਦ ਜਿਹੜਾ ਜਾਪਾਨ ਦੇ ਵਿੱਚ ਜਿਹੜਾ ਇਹਨਾਂ ਨੇ ਮਾਰਸ਼ਲ ਪਲਾਨ, ਉਹ ਇੱਕ ਮਿਲਟਰੀ ਦਾ ਬੰਦਾ ਸੀਗਾ, ਉਹਦਾ ਸਰਨੇਮ ਸੀਗਾ ਮਾਰਸ਼ਲ। ਜਾਪਾਨ ਕਿਉਂਕਿ ਇਹਨਾਂ ਨੇ ਨਿਊਕਲੀਅਰ ਬੰਬ ਉੱਥੇ ਸੁੱਟ ਕੇ ਉਹਨਾਂ ਦਾ ਤਹਿਸ ਨਹਿਸ ਕੀਤਾ ਸੀ, ਉਹਨਾਂ ਨੂੰ
ਕੋਈ ਦੋਸਤੋ ਇਹ ਯਾਦ ਰੱਖਿਆ ਜੇ, ਜਾਪਾਨ ਦੀ ਬਿਲਕੁਲ ਮਦਦ ਨਹੀਂ ਕੀਤੀ ਗਈ ਹੈਗੀ। ਜਾਪਾਨ ਨੂੰ ਬਹੁਤ ਵੱਡੇ ਲੈਵਲ ਦੇ ਉੱਪਰ ਕਰਜ਼ਾ ਦਿੱਤਾ ਗਿਆ ਹੈ। ਮੈਂ ਜਦੋਂ ਕਿਸੇ ਨੂੰ ਦੱਸਦਾ ਕਿ ਹਜੇ ਤੱਕ ਵੀ ਜਿਹੜਾ ਜਾਪਾਨ ਦਾ 30 ਤੋਂ 40% ਜਿਹੜਾ ਬਜਟ ਵਾ ਉਹ ਅਮਰੀਕਾ ਨੂੰ ਜਾਂਦਾ ਆ ਉਹਨਾਂ ਦੀ ਰੱਖਿਆ ਕਰਨ ਵਾਸਤੇ, ਕਿਉਂਕਿ ਉਹਨਾਂ ਨੂੰ ਆਪਣੀ ਜਿਹੜੀ ਆ ਉਹ ਆਰਮੀ ਜਿਹੜੀ ਆਪਣੀ ਉਹ ਸੈਨਿਕ ਨਹੀਂ ਰੱਖ ਸਕਦੇ। ਅਤੇ ਅਮਰੀਕਾ ਦੇ ਜਿਹੜੀਆਂ ਉੱਥੇ ਜਿਹੜੇ ਓਕੀਨਾਵਾ ਬੇਸ ਆ, ਹਾਂਜੀ ਉੱਥੇ ਬੇਸ ਬਣੇ ਹੋਏ ਨੇ। ਸੋ ਉਹ ਹਜੇ ਤੱਕ ਵੀ ਇਹਨਾਂ ਦੇ ਅੰਡਰ ਹੀ ਉਹ ਕੰਮ ਕਰ ਰਿਹਾ। ਐਨੀਵੇ ਇੱਕ ਵੱਖਰਾ ਵਿਸ਼ਾ ਆ। ਸੋ ਇਹ 1945 ਦੇ ਵਿੱਚ ਇਹਦੀ ਸਥਾਪਨਾ ਹੋਈ ਅਤੇ ਇਹਦਾ ਕਦੇ ਵੀ ਏਮ ਸਿਰਫ ਅਤੇ ਸਿਰਫ ਯੂਰਪ ਨੂੰ ਜਿਹੜੇ ਉੱਥੇ ਮੁਲਕ ਜਾਂ ਜਿਹੜਾ ਜਾਪਾਨ ਸੀਗਾ ਉਹਨਾਂ ਨੂੰ ਮੁੜ ਕੇ ਉਸਾਰਨ ਦਾ ਕੰਮ ਜਿਹੜਾ ਕਰਨਾ ਸੀ, ਉਸ ਕਰਕੇ ਇਹਨਾਂ ਬੈਂਕਾਂ ਦੀ ਸਥਾਪਨਾ ਹੋਈ ਸੀ ਜੀ। It was decided the headquarters would be in Washington and the president would come from the country with the largest shareholding, and of course the United States is the largest shareholder. ਸੋ ਦੋਸਤੋ ਇਹਦਾ ਜਿਹੜਾ ਹੈੱਡਕੁਆਟਰ ਆ ਉਹ ਅਮਰੀਕਾ ਦੇ ਵਿੱਚ ਨਿਊਯਾਰਕ ਦੇ ਵਿੱਚ ਰੱਖਿਆ ਗਿਆ, ਵਰਲਡ ਬੈਂਕ ਦਾ ਵਾਸ਼ਿੰਗਟਨ ਦੇ ਵਿੱਚ, ਸੌਰੀ। ਅਤੇ ਇਹਦਾ ਉਹ ਮਤਲਬ ਇਹਦਾ ਹੈੱਡ ਵੀ ਉਹੀ ਹੋਊਗਾ ਜਿਹਦਾ ਸ਼ੇਅਰ ਸਭ ਤੋਂ ਵੱਡਾ ਹੋਊਗਾ, ਅਤੇ ਸਭ ਤੋਂ ਸ਼ੇਅਰ ਵੱਡਾ ਸੀਗਾ ਅਮਰੀਕਾ ਦਾ। ਸੋ ਇਹ ਉਹਨਾਂ ਦੇ ਜਿਹੜੇ ਹੈਗੇ ਨੇ ਉਹੀ ਇਹਨਾਂ ਦੇ ਹੈੱਡ ਹੋਣਗੇ। ਅਤੇ ਅੱਜ ਕੱਲ੍ਹ ਤਾਂ ਵੈਸੇ ਇਹਨਾਂ ਦਾ ਹੈੱਡ ਅੱਗੇ ਅਸੀਂ ਗੱਲ ਕਰਾਂਗੇ, ਉਹਨਾਂ ਨੇ ਇੰਟਰਵਿਊ ਲੈਣੀ ਆ ਵਰਲਡ ਬੈਂਕ ਦੇ ਜਿਹੜਾ ਉਹਨਾਂ ਦਾ ਚੀਫ ਆ, ਹਾਂਜੀ DC ਰਾਓ, ਅਤੇ ਹੁਣ ਵੀ ਇਸ ਟਾਈਮ ਉਹ ਬੰਗਾ ਨੇ, ਸਿੱਖ ਜੈਂਟਲਮੈਨ ਨੇ। ਸੋ ਇਹ ਲੁੱਟੂ ਜਮਾਤ ਦਾ ਕੋਈ ਧਰਮ ਇਹਨਾਂ ਦਾ ਕੁਛ ਨਹੀਂ ਹੈਗਾ। ਸੋ ਐਨੀਵੇ, ਹਾਂਜੀ। The World Bank operates under great secrecy and limited accountability. Every World Bank official is granted immunity from legal action anywhere in the world. ਸੋ ਦੋਸਤੋ ਇਹ ਨੁਕਤਾ ਬਹੁਤ ਜਾਣਨੇ ਵਾਲਾ ਆ ਕਿ ਇਹ ਜਿਹੜੀ ਬੈਂਕ ਆ ਇਹ ਆਪਣੇ ਜਿਹੜੇ ਅਕਾਊਂਟਸ ਨੇ ਅਨੂ ਜੀ, ਇਹਨਾਂ ਦਾ ਕਦੇ ਵੀ ਕੋਈ ਆਡਿਟ ਵੀ ਨਹੀਂ ਹੁੰਦਾ। ਹਾਂ, ਉਹ ਕਹਿੰਦੇ ਕਿ ਇਹਨਾਂ ਮਤਲਬ ਬੜੇ ਖੁਫੀਆ ਤਰੀਕੇ ਨਾਲ ਕੰਮ ਕਰਦੇ, ਖੁਫੀਆ ਤਰੀਕੇ ਨਾਲ ਕੰਮ ਕਰਦੇ ਨੇ। ਕੋਈ ਇਹਨਾਂ ਦਾ ਹਿਸਾਬ ਕਿਤਾਬ ਲੋਕਾਂ ਦੇ ਵਿੱਚ ਸਾਹਮਣੇ ਨਹੀਂ ਆਉਂਦਾ ਹੈਗਾ। ਔਰ ਇਹਨਾਂ ਦੇ ਜਿਹੜੇ ਕਰਿੰਦੇ ਨੇ ਕਾਰਕੁਨ ਨੇ ਉਹਨਾਂ ਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਸਕਦੀ, ਕਿਤੇ ਵੀ ਦੁਨੀਆ 'ਚ ਨਹੀਂ ਕੀਤੀ ਜਾ ਸਕਦੀ। ਕਿਤੇ ਵੀ ਉਹਨਾਂ 'ਤੇ ਉਹ ਜਿੱਡਾ ਮਰਜ਼ੀ ਵੱਡਾ ਉਹ ਘਪਲਾ ਕਰ ਲੈਣ, ਉਹਨਾਂ 'ਤੇ ਦੁਨੀਆ ਦੇ ਉੱਪਰ ਕਿਤੇ ਵੀ ਉਹ ਕਾਰਵਾਈ ਨਹੀਂ ਕੀਤੀ ਜਾਂਦੀ। ਕਿਉਂਕਿ ਅਨੂ ਜੀ, ਜਦੋਂ ਵੀ ਮੁਲਕ, ਬਹੁਤੇ ਜਿਹੜੇ ਮੁਲਕ ਨੇ ਵਿਕਾਸਸ਼ੀਲ ਦੇਸ਼ ਨੇ ਜਿਹੜੇ, ਉਹਨਾਂ ਨੇ ਕਰਜ਼ਾ ਤਾਂ ਲਿਆ ਹੀ ਹੋਇਆ। ਜਦੋਂ ਇਹ ਕਰਜ਼ਾ ਦਿੰਦੇ ਨੇ ਇਹ ਸਾਰੀਆਂ ਕੰਡੀਸ਼ਨ ਵਿੱਚ ਪਾਉਂਦੇ ਨੇ ਵੀ ਤੁਹਾਡਾ ਮੁਲਕ ਸਾਡੇ ਕਿਸੇ ਬੰਦੇ 'ਤੇ ਇਹੋ ਜਿਹੀ ਕਾਰਵਾਈ ਨਹੀਂ ਕਰੂਗਾ। ਸੋ ਇਹ ਬਹੁਤ ਹੀ ਇੱਕ ਸੀਕ੍ਰੇਟ ਤਰੀਕੇ ਦੇ ਨਾਲ ਇਹਨਾਂ ਦਾ ਨਾਂ ਹੀ ਇਹਨਾਂ ਦਾ ਆਡਿਟ ਹੁੰਦਾ, ਕਿਸੇ ਕਿੰਨਾ ਖਰਚਾ ਕਿੱਥੇ ਹੋਇਆ, ਕਿਹਨੂੰ ਦਿੱਤਾ ਜੀ। Summing up the importance of Bretton Woods, Mr. Vinson says, "Ours is a mission of peace, designed to establish the economic foundations of peace on the bedrock of genuine international cooperation." ਇਹ ਦਾਅਵਾ ਇਹ ਕਰ ਰਹੇ ਨੇ ਕਿ ਸਾਡੀ ਜਿਹੜੀ ਨੀਂਹ ਆ ਉਹ ਅਮਨ ਦੇ ਆਧਾਰ 'ਤੇ ਆ, ਦੁਨੀਆ ਪੱਧਰ 'ਤੇ ਜੀ। ਕਰਜ਼ੇ ਦੇ ਕੇ ਅਮਨ ਕਿੱਥੋਂ ਆਊਗਾ? What this idealism really meant was spelt out in the charter they were signing to promote private foreign investment by means of guarantees or loans made by private investors. Mr. Rao, would you describe the aims of... ਹਾਂਜੀ। ਸੋ ਦੋਸਤੋ ਇਹ ਬੇਸਿਕਲੀ ਇਹਨਾਂ ਦਾ ਜਿਹੜਾ ਮੁੱਖ ਮੁੱਦਾ ਸੀਗਾ ਕਿ ਜਿਹੜੇ ਪ੍ਰਾਈਵੇਟ ਇਨਵੈਸਟਰ ਨੇ, ਜਿਹੜੇ ਪ੍ਰਾਈਵੇਟ ਅਮੀਰ ਲੋਕ ਨੇ, ਉਹ ਗਰੀਬ ਜਾਂ ਵਿਕਾਸਸ਼ੀਲ ਮੁਲਕਾਂ ਨੂੰ ਕਰਜ਼ਾ ਦੇਣਗੇ ਅਤੇ ਉਹਨਾਂ ਦੀ ਇਨਵੈਸਟਮੈਂਟ ਉਹਨਾਂ ਦੀ ਗਰੰਟੀ ਹੋਊਗੀ ਕਿ ਉਹ ਕਰਜ਼ਾ ਉਹਨਾਂ ਨੂੰ ਉਹ ਵਾਪਸ ਮਿਲੂਗਾ। ਕਰਜ਼ਾ ਵਾਪਸ ਮਤਲਬ ਕਰਜ਼ਾ ਵਿਦ ਇੰਟਰਸਟ। ਸੋ ਇਹ ਦੋਸਤੋ ਉਸ 1992 ਦੇ ਸਮੇਂ ਦੇ ਵਿੱਚ ਦੂਸਰੀ ਜਿਹੜੀ ਇੰਟਰਵਿਊ ਸਾਥੀ ਜੌਨ ਪਿਲਜਰ ਕਰਨ ਲੱਗੇ ਨੇ, ਉਹ ਪਤਾ ਨਹੀਂ ਕਿਸ ਤਰੀਕੇ ਦੇ ਨਾਲ ਇਹਨਾਂ ਲੋਕਾਂ ਦੇ ਨਾਲ ਇਹਨਾਂ ਨੂੰ ਕਿਵੇਂ ਇਹਨਾਂ ਨੂੰ ਕਨਵਿੰਸ ਕਰ ਮੰਨ ਲੈਂਦੇ ਨੇ। ਪਰ ਉਹ ਸਮੇਂ ਦੇ ਵਿੱਚ ਹਿੰਦੁਸਤਾਨੀ ਬੰਦਾ ਜਿਹੜਾ ਵਰਲਡ ਬੈਂਕ ਦਾ ਹੈੱਡ ਵਾ, DC ਰਾਓ ਇਹਦਾ ਨਾਂ ਆ, ਇਹਦੇ ਵਾਸਤੇ ਮੈਂ ਕਰਾਂਗਾ ਗੱਲ ਜਦੋਂ ਡਾਕੂਮੈਂਟਰੀ ਤੋਂ ਬਾਅਦ। ਸੋ ਇਹ ਇੰਟਰਵਿਊ ਬਹੁਤ ਕਮਾਲ ਦੀ ਹੈ। ਹਾਂਜੀ। The World Bank is idealistic. ਥੋੜਾ ਪਿੱਛੇ। Well, the bank really is a development. Ours is a mission of peace, designed to establish the economic foundations of peace on the bedrock of genuine international cooperation. What this idealism really meant was spelt out in the charter they were signing
to promote private foreign investment by means of guarantees or loans made by private investors. Mr. Rao, would you describe the aims of the World Bank as idealistic? Well, the bank really is a development bank. The main focus of the bank is poverty alleviation and development of countries which are relatively low in income. So ਉਹ ਕਹਿੰਦੇ ਵੀ ਬੈਂਕ ਤੇ ਬੈਂਕ ਹੀ ਹੈ ਤੇ ਇਹ ਇੱਕ ਡਿਵੈਲਪਮੈਂਟ ਇੱਕ ਤਰੱਕੀ ਯਾਫਤਾ ਬੈਂਕ ਵਾ ਤੇ ਜਿਹਦਾ ਮੇਨ ਜਿਹੜਾ ਏਮ ਹੈ ਵੀ ਦੁਨੀਆ ਦੇ ਵਿੱਚੋਂ ਅਸੀਂ ਗਰੀਬੀ ਹਟਾਉਣੀ ਇਹ ਦੁਨੀਆ ਦੇ ਵਿੱਚੋਂ ਅਸੀਂ ਗਰੀਬੀ ਹਟਾਉਣੀ ਆ ਇਹ ਬੈਂਕ ਦਾ ਜਿਹੜਾ ਉਹ ਮੇਨ ਏਮ ਆ। ਉਹਨਾਂ ਨੇ ਸਵਾਲ ਇਹ ਪੁੱਛਿਆ ਵੀ ਤੁਹਾਡਾ ਜਿਹੜਾ ਇਹ ਮਕਸਦ ਆ ਇਹ ਬਹੁਤ ਆਦਰਸ਼ਵਾਦੀ ਤਾਂ ਨਹੀਂ ਆ? ਹਾਂ ਹਾਂਜੀ। I guess that's a pretty idealistic frame of mind, set of objectives. At the same time, though, the bank... ਹਾਂਜੀ ਉਹ ਖੁਦ ਕਹਿ ਰਿਹਾ ਹੈ ਕਿ ਹਾਂ ਵੀ ਇਹ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਲੋਕਾਂ ਦੇ ਵਿੱਚੋਂ ਜਿਹੜੀ ਅਸੀਂ ਉਹ ਆਪੀ ਸਟੇਟਮੈਂਟ ਦੇ ਗਿਆ ਵੀ ਲੋਕਾਂ ਦੇ ਵਿੱਚ ਅਸੀਂ ਇਹ ਗਰੀਬੀ ਖਤਮ ਕਰਨੀ ਆ। ਉਹ ਕਹਿੰਦਾ ਕਿ ਇਹ ਬਹੁਤ ਆਦਰਸ਼ਵਾਦੀ ਆ ਪਰ ਇਹ ਹੈ ਨਹੀਂ ਇੱਦਾਂ ਹੈ ਨਾ ਅੱਗੇ ਜਾ ਕੇ ਉਹਨੇ ਦੱਸਣਾ ਵੀ ਉਹ ਬੈਂਕ ਦੀਆਂ ਆਪਣੀਆਂ ਸੀਮਤਾਈਆਂ ਨੇ ਬੈਂਕ ਦੇ ਆਪਣੇ ਸ਼ੇਅਰ ਹੋਲਡਰ ਨੇ ਉਹਨਾਂ ਦੀਆਂ ਮਜਬੂਰੀਆਂ ਨੇ ਉਹਨਾਂ ਨੂੰ ਪ੍ਰੋਫਿਟ ਬਣਾ ਕੇ ਦੇਣਾ ਆ। ਸੋ ਅਸਲ ਦੇ ਵਿੱਚ ਜਿਹੜਾ ਮੁੱਦਾ ਹੈਗਾ ਆ ਉਹ ਲੋਕਾਂ ਦੀ ਜਿਹੜੀ ਗਰੀਬੀ ਉਹ ਖਤਮ ਨਹੀਂ ਕਰਨੀ ਹੈਗੀ। ਅਸਲ ਵਿੱਚ ਮੁੱਦਾ ਇਹ ਬੈਂਕਾਂ ਨੇ ਪ੍ਰੋਫਿਟ ਬਣਾਉਣੇ ਜੀ। Bank is a bank and has to worry about its bottom line, its standing in the markets, and is therefore necessarily a fairly hard-nosed financial institution as well. ਸੋ ਕਹਿ ਰਹੇ ਕਿ ਬੈਂਕ ਤੇ ਬੈਂਕ ਹੀ ਹੈ ਤੇ ਉਹਨੇ ਮੰਡੀ 'ਚ ਕਿਸ ਤਰ੍ਹਾਂ ਪਰਫੋਰਮ ਕਰਨਾ ਹੈ ਉਹ ਵੀ ਉਹਨੇ ਦੇਖਣਾ ਆ ਤੇ ਇਸ ਲਈ ਉਹ ਜਿਸ ਤਰ੍ਹਾਂ ਬੈਂਕ ਬੜੇ ਉਹ ਸਖਤੀ ਨਾਲ ਕੰਮ ਕਰਦੇ ਆ ਬੇਪਰਵਾਹੀ ਨਾਲ ਕਿ ਲੋਕਾਂ ਦਾ ਕੀ ਹੁੰਦਾ ਉੱਦਾਂ ਹੀ ਕੰਮ ਕਰਦਾ ਇਹ ਬੈਂਕ। ਕੋਈ ਫਰਕ ਨਹੀਂ ਗਾ ਕੋਈ ਫਰਕ ਨਹੀਂ ਜਿੱਦਾਂ ਦੂਸਰੇ ਜਿਹੜੇ ਬੈਂਕਾਂ ਨੇ ਉਹਦੇ ਵਾਂਗੂ ਹੀ ਇਹ ਜਿਹੜੀ ਬੈਂਕ ਆ ਉਹ ਹਾਂਜੀ। The World Bank has always been deceptive about its role in the international economy. It attempts to portray itself as an institution looking out for the interest of not only poor countries but for poor people within those countries. ਹਾਂਜੀ ਇਹ ਜਿਹੜੇ ਬੋਲ ਰਹੇ ਨੇ ਹੁਣ ਡਗਲਸ ਹੈਲਿੰਜਰ ਫਾਰਮਰ ਵਰਲਡ ਬੈਂਕ ਕੰਸਲਟੈਂਟ। ਸੋ ਦੋਸਤੋ ਇਹ ਵੀ ਇੱਕ ਗੱਲ ਯਾਦ ਰੱਖੀਏ ਕਿ ਇਹ ਜਿਹੜਾ ਇਹਨਾਂ ਦਾ ਜਿਹੜੀਆਂ ਇਹਨਾਂ ਦੀਆਂ ਕਾਰਗੁਜ਼ਾਰੀਆਂ ਨੇ ਉਹ ਜਦੋਂ ਸਾਹਮਣੇ ਆਉਂਦੀਆਂ ਨੇ ਜਿਹੜੇ ਲੋਕ ਜਿਵੇਂ ਹੁਣ ਕੀ ਨਾਮ ਆਇਆ ਆਰਥਿਕ ਹਥਿਆਰੇ ਦਾ ਇਕਬਾਲੀਆ ਬਿਆਨ ਜੌਨ ਪਰਕਿੰਸ ਉਹਨਾਂ ਦੀ ਕਿਤਾਬ ਵੀ ਸਾਥੀ ਬੂਟਾ ਸਿੰਘ ਹੁਣਾਂ ਨੇ ਪੰਜਾਬੀ 'ਚ ਤਰਜਮਾ ਕੀਤਾ ਹੋਇਆ ਦੀ ਇਕਨੋਮਿਕ ਹਿਟਮੈਨ ਕੀ ਉਹਦਾ ਜੀ ਪੂਰਾ ਟਾਈਟਲ ਅੰਗਰੇਜ਼ੀ 'ਚ ਕਨਫੈਸ਼ਨਸ ਆਫ ਇਕਨੋਮਿਕ ਹਿਟਮੈਨ ਆਰਥਿਕ ਹਥਿਆਰੇ ਦਾ ਇਕਬਾਲੀਆ ਬਿਆਨ। ਸੋ ਇਹ ਇੱਦਾਂ ਨਹੀਂ ਹੁੰਦਾ ਹੈਗਾ ਹਰ ਇੱਕ ਮਨੁੱਖ ਪੱਥਰ ਦਿਲ ਨਹੀਂ ਹੈਗਾ। ਇਹ ਵੀ ਜਿਹੜਾ ਬੰਦਾ ਇਹ ਪਹਿਲਾਂ ਉਹਨਾਂ ਦੇ ਵਿੱਚ ਕੰਮ ਕਰਦਾ ਸੀ ਅਤੇ ਵਿੱਚ ਜਿਹੜੇ ਕੰਮ ਕਰਨ ਵਾਲੇ ਨੇ ਹੁੰਦੇ ਜਿਹਨਾਂ ਨੂੰ ਫਿਰ ਆਪਾਂ ਵਿਸਲ ਬਲੋਅਰ ਕਹਿੰਦੇ ਹਾਂ ਜਿਹੜੇ ਫਿਰ ਉਹ ਸਾਰਾ ਉਹਨਾਂ ਦਾ ਭਾਂਡਾ ਭੰਨਦੇ ਨੇ। ਸੋ ਇਹ ਉਹਨਾਂ ਦੇ ਵਿੱਚੋਂ ਬੰਦਾ ਹੈ ਉਹ ਦੱਸ ਰਿਹਾ ਜੀ। That has never been the case. The bank is pushing the interest or promoting the interest of countries in the first world and for an elite sector in the third world. ਹਾਂ ਸੋ ਆਹ ਹੁਣ ਨੋਟ ਕਰਨ ਵਾਲੀ ਗੱਲ ਜਿਹੜੀ ਸੀ ਪਹਿਲੇ ਕਰ ਰਹੇ ਸੀਗੇ ਕਿ ਉਹ ਪੈਸਾ ਜਦੋਂ ਗਰੀਬ ਤੋਂ ਅਮੀਰ ਮੁਲਕ ਗਿਆ ਉਹ ਆਮ ਜਨ ਸਧਾਰਨ ਕੋਲ ਨਹੀਂ ਗਿਆ। ਸੋ ਇਹ ਕਹਿ ਰਹੇ ਕਿ ਉਹ ਅਮੀਰ ਦੇਸ਼ਾਂ ਦੇ ਜਿਹੜੇ ਮੁਫਾਦ ਨੇ ਉਹਨਾਂ ਲਈ ਕੰਮ ਕਰਦਾ ਬੈਂਕ ਔਰ ਗਰੀਬ ਦੇਸ਼ਾਂ 'ਚ ਜਿਹੜਾ ਅਮੀਰ ਵਰਗ ਬੈਠਾ ਹੋਇਆ। ਬਿਲਕੁਲ ਜੀ ਬਿਲਕੁਲ। ਅੱਗੇ ਜਾ ਕੇ ਇਹ ਜਿਹੜੀ ਫਿਲੀਪੀਨਸ ਦੀ ਉਦਾਹਰਣ ਆਉਣੀ ਆ ਉਹ ਕਿਸ ਤਰੀਕੇ ਦੇ ਨਾਲ ਕਿਉਂਕਿ ਅਨੂ ਜੀ ਵੇਖੋ ਅਮੀਰ ਵੀ ਨਹੀਂ ਕਹਿਣਾ ਚਾਹੀਦਾ ਐਲੀਟ ਮੇਰਾ ਖਿਆਲ ਉਹ ਇੱਕ ਸੁਪਰ ਅਮੀਰ ਕਲਾਸ ਆ ਜਿਹੜੀ ਉਹਨਾਂ ਦੀ ਗੱਲ ਹੋ ਰਹੀ ਐਲੀਟ ਬਿਲਕੁਲ ਉੱਪਰ ਵਾਲੇ ਜਿਹੜੇ ਨੇ ਜਿਹਨੇ ਚਾਹ ਟਾਟੇ ਬਿਰਲੇ ਅੰਬਾਨੀ ਅਡਾਨੀ ਜਿਹਦੇ 'ਚ ਆਉਂਦੇ ਨੇ ਤੁਹਾਡੇ ਐਕਟਰ ਸ਼ੈਕਟਰ ਵੱਡੇ ਵੱਡੇ। ਬਿਲਕੁਲ ਜੀ ਬਿਲਕੁਲ ਕਿਉਂਕਿ ਤੁਸੀਂ ਜਦੋਂ ਇਹ ਬੈਂਕਾਂ ਵਾਲਿਆਂ ਨੂੰ ਜੀ ਕਰਜ਼ਾ ਦੇਣਾ ਆ ਅਤੇ ਉਹਨਾਂ ਨੂੰ ਉਸ ਮੁਲਕ ਦੇ ਜਿਹੜੇ ਪੋਲੀਟੀਸ਼ੀਅਨ ਨੇ ਜਾਂ ਜੋ ਵੀ ਉਹਨਾਂ ਨੂੰ ਕਨਵਿੰਸ ਕਰਨਾ ਪਊਗਾ ਨਾ ਫਿਰ ਉਹਨਾਂ ਨੂੰ ਇਹ ਕਰਪਟ ਕਰਦੇ ਨੇ। ਜਿਵੇਂ ਉਹ ਆਪਣੇ ਜੌਨ ਪਰਕਿਨ ਕਹਿੰਦੇ ਨੇ ਵੀ ਪਹਿਲਾਂ ਤੁਹਾਨੂੰ ਉਹ ਪੈਸੇ ਤੋਂ ਬਾਅਦ ਫਿਰ ਉਹ ਜਿਹੜੇ ਬੰਦੇ ਨੇ ਉਹਨਾਂ ਨੂੰ ਔਰਤਾਂ ਦਾ ਵੀ ਹੈ ਨਾ ਉਹ ਤੁਹਾਨੂੰ ਕਰਪਟ ਕਰਦੇ ਨੇ ਨਹੀਂ ਤਾਂ ਫਿਰ ਤੁਹਾਨੂੰ ਉਹ ਧਮਕੀਆਂ ਵੀ ਦਿੰਦੇ ਨੇ। ਸੋ ਸਾਰੇ ਜਿਹੜੇ ਤਰੀਕੇ ਨੇ ਉਹ ਵਰਤਦੇ ਨੇ ਜੀ। That was true in the 1970s. It is particularly true in the 1980s.
What became known as the debt crisis got underway in the early 1980s. However, it was a minor crisis for the banks compared with the catastrophe facing the peoples of poor countries. ਸੋ 1980 'ਚ ਜਿਹੜਾ ਸ਼ੁਰੂ ਹੋਇਆ ਕਿ ਉਹ ਬੈਂਕਾਂ ਦਾ ਕ੍ਰਾਈਸਿਸ ਜਿੱਦਾਂ ਹੁਣ ਅੱਜ ਕੱਲ੍ਹ ਵੀ ਚੱਲ ਰਿਹਾ, ਉਹ ਕਹਿੰਦੇ ਕਿ ਬੈਂਕਾਂ ਲਈ ਤਾਂ ਕੋਈ ਨਹੀਂ ਵੱਡੀ ਗੱਲ ਨਹੀਂ ਸੀ, ਪਰ ਜਿਹੜੇ ਗਰੀਬ ਦੇਸ਼ਾਂ ਦੇ ਲੋਕ ਸੀਗੇ ਉਹਨਾਂ ਨੂੰ ਬਹੁਤ ਜ਼ਿਆਦਾ ਉਹਦਾ ਅਸਲ ਦੇ ਵਿੱਚ ਉਹਨਾਂ ਵਾਸਤੇ ਤਰਾਸਦੀ ਬਣੀ ਜੀ। Banks have made a killing in the decade of the 80s. They've been crying the whole time. But not only the banks, but in fact the public institutions have received a total of over $1.3 trillion. That's 1.3 followed by about 12 zeros. And the reward that the debtor countries have received for paying their creditors $1.3 trillion in the last 10 years is to be more than 60% more in debt than they were in 1982. ਦੋਸਤੋ ਆਹ ਨੁਕਤਾ ਬਹੁਤ ਖਾਸ ਨੁਕਤਾ ਹੈ ਕਿ ਇਹ 1992 ਦੀ ਡਾਕੂਮੈਂਟਰੀ ਆ ਅਤੇ ਪਿਛਲੇ ਉਹ 10 ਸਾਲਾਂ ਦੀ ਗੱਲ ਕਰ ਰਿਹਾ ਕਿ ਉਸ ਸਮੇਂ ਤੱਕ 1.3 ਟ੍ਰਿਲੀਅਨ ਡਾਲਰ, ਇਹ ਹੁਣ ਮਤਲਬ ਰੁਪਈਏ ਦੇ ਵਿੱਚ ਤੇ ਖਰਬਾਂ, ਬਹੁਤ ਵੱਡੀ ਰਕਮ ਹੈ ਇਹ। ਅਤੇ ਉਹ ਜਿਹੜਾ ਗਰੀਬ ਮੁਲਕਾਂ ਨੇ ਆਲਰੇਡੀ ਇਹਨਾਂ ਨੂੰ ਇਹ ਜਿਹੜੇ ਡਿਵੈਲਪ ਮੁਲਕ ਨੇ, ਵਿਕਸਿਤ ਮੁਲਕ ਨੇ, ਉਹਨਾਂ ਦੇ ਵਿੱਚ ਜਿਹੜੀ ਇਹ ਅਲੀਟ ਕਲਾਸ ਜਿਹੜੀ ਆ ਉਹ ਇਹ ਵਰਗ ਬੈਠਾ ਹੋਇਆ ਬੈਂਕਾਂ ਵਾਲਾ, ਉਹਨਾਂ ਨੂੰ ਇਮਾਨਦਾਰੀ ਨਾਲ ਵਾਪਸ ਕੀਤਾ। ਪਰ ਉਹਨਾਂ ਨੂੰ ਇਹਦਾ ਜਿਹੜੇ ਉਹ ਗਰੀਬ ਮੁਲਕ ਨੇ ਉਹਨਾਂ ਨੂੰ ਇਹਨਾਂ ਦਾ ਇਨਾਮ ਕੀ ਦਿੱਤਾ ਗਿਆ ਕਿ ਉਹ ਪਹਿਲੇ ਨਾਲੋਂ ਵੀ 60% ਜ਼ਿਆਦਾ ਕਰਜ਼ੇ ਹੋ ਗਏ। ਉਹਨਾਂ ਦਾ ਕਰਜ਼ਾ ਘਟਣ ਦੀ ਜਗ੍ਹਾ ਉਹ ਕਰਜ਼ਾ ਉਹਨਾਂ ਦਾ ਵਧਿਆ, ਕਿਉਂਕਿ ਉਹ ਇੰਟਰਸਟ ਰੇਟ ਆ ਜਿਹੜਾ ਅੱਗੇ ਜਾ ਕੇ ਗੱਲ ਹੋਊਗੀ ਸਾਰੀ ਜੀ। So if there is no change, this can go on forever, with the debtor countries remitting an average of $12 billion every month. ਉਹ ਕਹਿੰਦੇ ਕਿ ਜੇ ਇਹ ਸਾਰੀ ਚੀਜ਼ 'ਚ ਕੋਈ ਬਦਲਾਵ ਨਾ ਲਿਆਂਦਾ ਗਿਆ, ਇਹ ਇੱਦਾਂ ਹੀ ਸਾਈਕਲ ਚੱਲਦਾ ਰਹੂਗਾ। ਅਤੇ ਜਿਹੜੇ ਉਹ ਕਰਜ਼ਈ ਦੇਸ਼ ਨੇ ਹਰ ਸਾਲ ਕਿੰਨਾ $12 ਬਿਲੀਅਨ ਥੋੜ੍ਹੇ ਨਹੀਂ ਹੁੰਦੇ ਉਸ ਟਾਈਮ 'ਤੇ ਬਹੁਤ ਜ਼ਿਆਦਾ ਉਹ ਜੀ। ਹਾਂਜੀ। The world's oldest human rights organisation, the Anti-Slavery Society, has declared debt a contemporary form of slavery. Nowhere is this more vividly demonstrated than here in the Philippines, where 44% of the national budget is given to paying interest charges to foreign banks. ਦੋਸਤੋ ਇਹ ਫਿਲੀਪੀਨਸ ਦੀ ਐਗਜ਼ਾਮਪਲ ਲਈ ਆ, 1992 ਦੀ ਇਹ ਡਾਕੂਮੈਂਟਰੀ ਆ। ਉਹਨਾਂ ਦਾ 44% ਉਸ ਮੁਲਕ ਦਾ ਬਜਟ, ਫਿਲੀਪੀਨਸ ਦੋਸਤੋ ਇਹੋ ਜਿਹਾ ਮੁਲਕ ਆ, ਉੱਥੇ ਜਿਹੜੇ ਲੋਕ ਨੇ, ਅਸੀਂ ਫਿਲੀਪੀਨਸ ਲੋਕਾਂ ਨਾਲ ਕੰਮ ਕਰਦੇ ਹਾਂ, ਇੰਨੇ ਮਿਹਨਤੀ, ਇੰਨੇ ਹਾਰਡ ਵਰਕਿੰਗ ਔਰ ਠਰੰਮਿਆਂ ਵਾਲੇ ਲੋਕ ਨੇ ਉਹ, ਔਰ ਉਹ ਉਸ ਮੁਲਕ ਦੇ ਵਿੱਚ ਕੁਦਰਤ ਦੀ ਜਿਹੜੀ ਦੇਣ ਵਾ ਹਰ ਇੱਕ ਚੀਜ਼ ਦੀ, ਕੋਈ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੈ। ਉਸ ਮੁਲਕ ਦਾ 44% ਬਜਟ ਜਿਹੜਾ ਲੋਕਾਂ 'ਤੇ ਖਰਚ ਹੋਣਾ, ਉਹ ਸਿਰਫ ਅਤੇ ਸਿਰਫ ਕਰਜ਼ਾ ਦੇਣ ਨੂੰ ਜਾ ਰਿਹਾ ਹੈ। ਇਹ ਐਡੀ ਵੱਡੀ ਇਹ ਕਰਜ਼ਾ ਵਾਪਸ ਕਰਨ ਨੂੰ 44% ਬਜਟ ਜੀ। Compared with just 3% for health services. ਆ ਵੀ ਨੋਟ ਕਰੋ ਇਹ। ਅਤੇ ਉਹਦੇ ਵਿੱਚੋਂ ਸਿਰਫ ਅਤੇ ਸਿਰਫ 44% ਜਿਹੜਾ ਆ ਉਹ ਵਾਪਸ ਜਾ ਰਿਹਾ, ਅਤੇ ਜਿਹੜਾ ਹੈਲਥ ਦਾ ਜਿਹੜਾ ਸਿਹਤ ਦਾ ਬਜਟ ਵਾ ਉਹ ਸਿਰਫ ਅਤੇ ਸਿਰਫ 3% ਬਜਟ ਆ। ਸੋ ਇਹੀ ਕਿਉਂਕਿ ਜੇ ਤੁਹਾਨੂੰ ਆਲੇ ਦੁਆਲੇ ਵੇਖ ਕੇ ਭਾਰਤ ਵਰਗੇ ਮੁਲਕਾਂ ਦੇ ਵਿੱਚ, ਅਸੀਂ ਨਿਊਜ਼ੀਲੈਂਡ ਦੀ ਵੀ ਗੱਲ ਕਰਦੇ, ਇੱਥੇ ਵੀ ਸਿਹਤ ਸੇਵਾਵਾਂ ਦਾ ਹਾਲਤ ਖਰਾਬ ਹੈ। ਜੇ ਤੁਹਾਨੂੰ ਸਮਝ ਨਹੀਂ ਆ ਰਿਹਾ ਇਹ ਚੀਜ਼ਾਂ ਨੇ ਜਿਹਦੇ ਕਰਕੇ ਉਹ ਜਿਹੜੇ ਮੁਲਕ ਨੇ ਜਿਨ੍ਹਾਂ ਦੇ ਕੋਲੇ ਕਿਸੇ ਚੀਜ਼ ਦੀ ਵੀ ਕੋਈ ਕੁਦਰਤੀ ਸਰੋਤਾਂ ਦੀ ਕਮੀ ਨਹੀਂ ਹੈ, ਇਹਨਾਂ ਚੀਜ਼ਾਂ ਕਰਕੇ ਉਹ ਜਿਹੜੇ ਮੁਲਕ ਨੇ ਉਹ ਗਰੀਬ ਨੇ ਜੀ। Moreover, billions of dollars continue to leave this country just to meet the interest on money borrowed by the dictator Ferdinand Marcos in deals that were often secret and fraudulent. ਸੋ ਦੋਸਤੋ ਜਿਹੜੀ ਆਪਾਂ ਪਹਿਲਾਂ ਗੱਲ ਕਰਦੇ ਸੀਗੇ ਕਿ ਫਰਡੀਨੈਂਡ ਮਾਰਕੋ ਉੱਥੇ ਦਾ ਪ੍ਰੈਜ਼ੀਡੈਂਟ ਹੋਇਆ ਫਿਲੀਪੀਨਸ ਦਾ। ਸੋ ਜਦੋਂ ਇਹ ਕਰ ਦਿੰਦੇ ਨੇ, ਇਹ ਲੋਕਾਂ ਨੂੰ ਕਰਪਟ ਕਰ ਦਿੰਦੇ। ਸੋ ਉਹ ਸੀਗਾ ਮੇਨ ਜਿਹੜਾ ਉਹਨੇ
ਇਹ ਕਰਜ਼ ਜਿਹੜੇ ਨੇ ਐਕਸੈਪਟ ਕੀਤੇ ਨੇ ਇਹਨਾਂ ਸੰਸਥਾਵਾਂ ਦੇ ਕੋਲੋਂ, ਅਤੇ ਹੁਣ ਜਿਹੜੇ ਆਮ ਜਿਹੜੇ ਲੋਕ ਨੇ ਉਹ ਉਹਨਾਂ ਦਾ ਇਹ ਅੱਗੇ ਜਾ ਗੱਲ ਕਰਨਗੇ ਕਿਵੇਂ ਉਹ ਕਰਪਟ ਵੀ ਹੈ। ਜਿਹੜੇ ਉਹ ਕਰਪਟ ਆਗੂ ਨੇ ਦੇਸ਼ਾਂ ਦੇ, ਉਹ ਜਨ ਸਧਾਰਨ ਦੀ ਰਾਇਸ਼ੁਮਾਰੀ ਨਹੀਂ ਕਰਦੇ ਉਹ ਕਰਜ਼ੇ ਲੈਣ ਲੱਗਿਆ। ਸੋ ਇਸ ਕਰਕੇ ਹਾਂ ਉਹ ਗੱਲ ਕਰ ਰਹੇ ਨੇ ਕਿ ਉਹ ਸੀਕ੍ਰੇਟ ਤਰੀਕੇ ਨਾਲ ਕਰਜ਼ੇ ਲਏ ਜਾਂਦੇ ਆ। ਜੀ ਬਿਲਕੁਲ ਬਿਲਕੁਲ। There is perhaps no greater example of the burden of debt than one notorious project in the Philippines. It sits on Bataan Peninsula and is potentially as dangerous as Chernobyl. Built less than 60 miles from the city of Manila on 3 earthquake faults near 2 live volcanoes, one of which... ਸੋ ਦੋਸਤੋ ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਜਿਹੜੇ ਇਹ ਵਰਲਡ ਬੈਂਕ ਤੇ IMF ਜਿਹੜੇ ਪ੍ਰੋਜੈਕਟ ਹੁੰਦੇ ਨੇ ਮੁਲਕਾਂ ਦੇ ਵਿੱਚ, ਉਹ ਕਦੇ ਵੀ ਉਹ ਇੱਦਾਂ ਨਹੀਂ ਹੁੰਦਾ ਵੀ ਇਹ ਜਿਹੜੇ ਪ੍ਰੋਜੈਕਟ ਨੇ ਉਹ ਸਫਲ ਹੋਣਗੇ, ਕਿਉਂਕਿ ਜੇ ਪ੍ਰੋਜੈਕਟ ਸਫਲ ਹੁੰਦੇ ਨੇ ਫਿਰ ਤਾਂ ਉਹ ਆਪਣੇ ਪੈਰਾਂ ਦੇ ਉੱਪਰ ਖੜਨਗੇ ਮੁਲਕ। ਉਹ ਅਸਲ ਦੇ ਵਿੱਚ ਇਹਨਾਂ ਦੀ ਇੱਛਾ ਇਹ ਹੁੰਦੀ ਆ ਵੀ ਇਹ ਜਿਹੜੇ ਪ੍ਰੋਜੈਕਟ ਇਹਨਾਂ ਨੇ ਲਾਏ ਨੇ ਉਹ ਫੇਲ ਹੋਣ। ਅਤੇ ਇਹਦੀ ਹੁਣ ਉਹ ਐਗਜ਼ਾਮਪਲ ਦੇਣ ਲੱਗਿਆ ਕਿ ਮਨੀਲਾ ਜਿਹੜਾ ਉਹਨਾਂ ਦਾ ਮੇਨ ਮੁਲਕ ਆ, ਕੈਪੀਟਲ ਵਾ, ਉਹ ਤੋਂ 60 ਮੀਲ ਦੂਰ ਵਾ। ਉਹ ਉੱਥੇ ਪੈਨੈਂਸੂਲਾ ਆਪਾਂ ਕਹਾਂਗੇ ਸਮੁੰਦਰ ਦੇ ਲਾਗੇ ਖਾੜੀ, ਹਾਂਜੀ ਉੱਥੇ ਜਗ੍ਹਾ ਹੈਗੀ ਆ। ਉੱਥੇ ਜਿਹੜਾ ਵਰਲਡ ਬੈਂਕ ਦੇ ਕਰਜ਼ਿਆਂ ਦੇ ਉੱਪਰ ਦੇ ਕੇ ਜਿਹੜਾ ਇੱਕ ਜੀ ਨਿਊਕਲੀਅਰ ਪਲਾਂਟ ਇਹਨਾਂ ਨੇ ਲਾਇਆ, ਔਰ ਇਹ ਪਤਾ ਹੋਣ ਦੇ ਬਾਵਜੂਦ ਵੀ ਕਿ ਉੱਥੇ ਭੁਚਾਲ ਜਿਹੜੀ ਉਹ ਕੀ ਉਹਨੂੰ ਫਾਲਟ ਲਾਈਨ ਜਿਹੜੀ ਹੁੰਦੀ, ਭੁਚਾਲ ਜਿੱਥੇ ਜ਼ਿਆਦਾ ਆਉਂਦਾ, ਜਦ ਕਿ ਉੱਥੇ ਜਿਹੜਾ ਇਹੋ ਜਿਹਾ ਜਿਹੜਾ ਨਿਊਕਲੀਅਰ ਜਿਹੜਾ ਇਹ ਪਲਾਂਟ ਹੈ ਉਹ ਲੱਗਣਾ ਹੀ ਨਹੀਂ ਚਾਹੀਦਾ। ਮਤਲਬ ਤੁਸੀਂ ਦਿਮਾਗ ਦੇ ਵਿੱਚ ਸੋਚ ਕੇ ਦੇਖੋ ਕਿ ਇੱਥੇ ਭੁਚਾਲ ਆਵੇ, ਜਿਹੜਾ ਉਹਦਾ ਉਹ ਹੈਗਾ ਆ ਜਿਹੜਾ ਲਿਕੁਇਡ ਹੁੰਦਾ, ਜਿਹੜਾ ਕੰਟੈਮੀਨੇਟਡ ਸਾਰੇ ਆਬੋ ਹਵਾ 'ਚ ਫੈਲੂਗਾ। ਮਤਲਬ ਭੁਚਾਲ ਨੇ ਤਾਂ ਤਬਾਹੀ ਕਰਨੀ ਹੈ। ਉਹ ਜਿਹੜਾ ਨਿਊਕਲੀਅਰ ਮਟੀਰੀਅਲ ਆ, ਪਦਾਰਥ ਆ, ਉਹਦੀ ਤਬਾਹੀ ਵੱਖਰੀ ਹੋਣੀ ਹੈ। ਬਿਲਕੁਲ ਜੀ। ਜਿਹੜੀ ਜਾਪਾਨ ਦੇ ਵਿੱਚ ਸੁਨਾਮੀ ਆਈ ਸੀਗੀ, ਉਹ ਕਿਸ ਤਰੀਕੇ ਨਾਲ ਜਿਹੜੇ ਉਹ ਪਲਾਂਟ ਸੀਗੇ ਨਿਊਕਲੀਅਰ ਪਲਾਂਟ ਜਾਪਾਨ ਦੇ ਵਿੱਚ, ਉਹਨਾਂ ਦਾ ਪਾਣੀ ਸਮੁੰਦਰ ਦੇ ਵਿੱਚ ਲੀਕ ਹੋਇਆ, ਔਰ ਕਿਸ ਤਰੀਕੇ ਨਾਲ ਉਹ ਵਾਤਾਵਰਨ ਦਾ, ਸਮੁੰਦਰੀ ਵਾਤਾਵਰਨ ਦਾ ਤਬਾਹੀ ਕਰ ਰਿਹਾ ਹੈ। ਸੋ ਇਹ ਪਲਾਂਟ ਉੱਥੇ ਇਹਨਾਂ ਨੇ ਕਰਜ਼ਾ ਦਿੱਤਾ ਉਹਨਾਂ ਨੂੰ ਲਾਉਣ ਵਾਸਤੇ। ਜੀ। This is the Bataan Nuclear Power Station. In the Philippines, it's known as the Big Scam. So ਉੱਥੇ ਭੁਚਾਲੀ ਵੀ, ਉੱਥੇ ਜਵਾਲਾਮੁਖੀ ਵੀ ਹੈ, ਵੋਲਕੈਨੋ ਵੀ ਹੈ। The scam almost certainly began here at the Wak Wak Golf Club in Manila, where Ferdinand Marcos used to play with his cousin and chief crony Herminio Dicini. In 1974, the American company General Electric applied to build the Bataan Nuclear Power Station. ਸੋ ਦੋਸਤੋ ਇਹ ਉਹ ਤੁਹਾਨੂੰ ਦਿਖਾਇਆ ਇੱਕ ਗੋਲਫ ਕਲੱਬ ਜਿਹਦੇ ਵਿੱਚ ਇਹ ਜਿਹੜੇ ਅਮੀਰ ਲੋਕ ਨੇ, ਜਿਹੜੇ ਪੋਲੀਟੀਸ਼ੀਅਨ ਨੇ, ਅਤੇ ਉਹ ਜਿਹੜਾ ਇੱਕ ਨਾਂ ਉਹਨਾਂ ਨੇ ਲਿਆ ਹਸੀਨੀ ਕਰਕੇ, ਉਹਦੇ ਨਾਲ ਉਹ ਇੱਕ ਤਰ੍ਹਾਂ ਦਾ ਦਲਾਲ ਹੈ। ਜਨਰਲ ਮੋਟਰ ਜਿਹੜੀ ਕੰਪਨੀ ਹੈ, ਨਹੀਂ ਜਨਰਲ ਇਲੈਕਟ੍ਰਿਕ, ਜਨਰਲ ਅਮਰੀਕਾ ਦੀ ਜਿਹੜੀ ਕੰਪਨੀ ਹੈ, ਜਿਵੇਂ ਭਾਰਤ ਦੇ ਵਿੱਚ ਭੋਪਾਲ ਦੇ ਵਿੱਚ ਸੀਗੀ ਯੂਨੀਅਨ ਕਾਰਬਾਈਡ, ਉਹਦਾ ਤੁਸੀਂ ਜਾਣਦੇ ਹੋ ਕੇਸ ਦਾ ਆਪਣੇ ਆਪ ਦੇ ਵਿੱਚ ਬਿਲਕੁਲ ਮਿਲਦਾ ਜੁਲਦਾ ਵਿਸ਼ਾ ਆ। ਉਹ ਜਨਰਲ ਇਲੈਕਟ੍ਰਿਕ ਨੇ ਇਹਦੇ ਥਰੂ ਉਹ ਜਿਹੜਾ ਵਿੱਚ ਦਲਾਲ ਆ ਬੰਦਾ, ਉਹਨਾਂ ਗੱਲਬਾਤ ਕਰਕੇ ਇਹਨਾਂ ਨੇ ਕਨਵਿੰਸ ਕੀਤਾ ਵੀ ਆਪਣੀ ਉੱਥੇ ਜਿਹੜਾ ਪਲਾਂਟ ਲਾਇਆ ਜਾਵੇ। ਜੀ। But Dicini urged his pal Marcos to accept the highest bidder, the Westinghouse Company. Moreover, the deal would be underwritten by the American government through the Export-Import Bank and a clutch of private American banks. ਹਾਂਜੀ ਹਾਂ, ਉਹਦੇ ਵਿੱਚ ਬਿਡਿੰਗ ਜਿਹੜੀ ਕੀਤੀ ਸੀਗੀ। ਹਾਂਜੀ ਹਾਂਜੀ, ਇਹ ਮਤਲਬ ਸਾਰੇ ਹੀ ਗੁਰਖ ਧੰਦੇ 'ਚ ਸ਼ਾਮਿਲ ਨੇ, ਸਰਕਾਰਾਂ ਤੇ ਬੈਂਕ ਤੇ ਹੋਰ ਜਿੰਨੇ ਇਹਨਾਂ ਦੇ ਵੱਡੇ ਵੱਡੇ ਇਨਵੈਸਟਰ ਨੇ। ਔਰ ਉਹਦੇ ਵਿੱਚ ਸੌਰੀ ਮੈਂ ਪਹਿਲਾਂ ਗਲਤ ਕਹਿ ਚੁੱਕਿਆ, ਉਹ ਪਲਾਂਟ ਜਿਹੜਾ ਸੀਗਾ ਉਹ ਜਨਰਲ ਇਲੈਕਟ੍ਰਾ ਨਹੀਂ ਸੀਗਾ, ਦੂਸਰੀ ਵੈਸਟਿੰਗ ਹਾਊਸ ਦਾ। ਇਹ ਵੀ ਦੇਖੋ, ਉਹਨਾਂ ਨੇ ਜਿੰਨੇ ਸਭ ਤੋਂ ਜ਼ਿਆਦਾ ਬੋਲੀ ਲਾਈ ਹੈ ਉਹਨੂੰ ਉਹ ਦੇ ਰਹੇ ਆ ਟੈਂਡਰ, ਪਰ ਹੋਣਾ ਉਲਟ ਚਾਹੀਦਾ ਕਿ ਜਿਹੜਾ ਸਭ ਤੋਂ ਘੱਟ ਬੋਲੀ ਲਾ ਰਿਹਾ ਨਾ। ਹਾਂਜੀ ਹਾਂਜੀ ਬਿਲਕੁਲ, ਕਿਉਂਕਿ ਉੱਥੋਂ ਜ਼ਿਆਦਾ ਇਹਨਾਂ ਨੂੰ ਪੈਸੇ ਨੋਟ ਕਰਨ ਵਾਲੀ ਇਹ ਗੱਲ ਹੈ। ਫਿਰ ਜਿਹੜੀ ਕੰਪਨੀ ਨੇ ਸਭ ਤੋਂ ਵੱਧ ਬੋਲੀ ਲਾਈ ਹੈ ਉਹਨੂੰ ਪ੍ਰੋਜੈਕਟ ਦਿੱਤਾ ਗਿਆ। Everybody would make a buck except the Filipino people. ਬਿਲਕੁਲ ਬਿਲਕੁਲ। ਕਾਰਨ ਇਹ ਕਿ ਇਹਨਾਂ ਨੇ ਸਾਰਿਆਂ ਨੂੰ ਵਿੱਚੋਂ ਖਾਣਾ, ਉਹਦੇ ਚੋਂ ਲੋਕਾਂ ਦੇ ਹਰ ਇੱਕ ਬੰਦਾ ਜਿੰਨੇ ਵੀ ਇਹ 'ਚ ਇਨਵੋਲਵ ਨੇ, ਪੋਲੀਟੀਸ਼ੀਅਨ ਨੇ, ਇਹ ਜਿਹੇ ਦਲਾਲ ਨੇ,
ਉਹ ਸਾਰੇ ਪੈਸਾ ਖਾਣਗੇ ਐਕਸੈਪਟ ਮਤਲਬ ਕਿ ਸਿਰਫ ਤੇ ਸਿਰਫ ਜਿਹੜੇ ਆਮ ਲੋਕ ਨੇ ਕਾਮੇ ਨੇ ਉਹ ਪੀਸਣਗੇ ਇਸ ਸਾਰੇ ਸਿਲਸਿਲੇ ਦੇ ਵਿੱਚ ਜੀ। By 1977, President Carter had stopped the building of nuclear power plants because of their inefficiency and faulty design. But he did ਸੋ ਦੋਸਤੋ 1977 ਕਿਹੜਾ ਸੰਨ ਕਿਹਾ ਉਹਨਾਂ ਨੇ? 77 ਹੀ ਕਿਹਾ। 77 ਦੇ ਵਿੱਚ 77 ਹਾਂ ਉਹਨਾਂ ਨੇ ਜਿਹੜਾ ਕਾਰਟਰ ਨੇ ਉਸ ਟਾਈਮ ਪ੍ਰੈਜ਼ੀਡੈਂਟ ਨੇ ਉਹਨਾਂ ਨੇ ਨਿਊਕਲੀਅਰ ਜਿਹੜੇ ਪਲਾਂਟ ਨੇ ਉਹ ਰੋਕ ਦਿੱਤੇ ਕਿਉਂਕਿ ਉਹਨਾਂ ਦੀ ਐਫੀਸ਼ੀਐਂਸੀ ਉਹਨਾਂ ਦੀ ਐਫੀਸ਼ੀਐਂਸੀ ਨੂੰ ਆਪਾਂ ਕੀ ਕਹਾਂਗੇ ਜੀ ਪਤਾ ਨਹੀਂ ਕੀ ਪੰਜਾਬੀ ਦਾ ਸ਼ਬਦ ਉਹ ਜ਼ਿਆਦਾ ਨਹੀਂ ਹੈ ਉਹਨਾਂ ਤੋਂ ਖਤਰੇ ਵੀ ਨੇ ਹੋਰ ਤੇ ਉਹਨਾਂ ਨੇ ਉਹ ਜਿਹੜੇ ਪਲਾਂਟ ਆ ਉਹ ਬੰਦ ਕਰਤੇ ਜਿੰਨੇ ਚੰਗੇ ਤਰੀਕੇ ਨਾਲ ਉਹ ਕੰਮ ਕਰਨੇ ਚਾਹੀਦੇ ਆ ਨਹੀਂ ਕਰਦੇ ਕੋਈ ਇੱਕ ਸ਼ਬਦ ਹੋਊਗਾ ਐਫੀਸ਼ੀਐਂਸੀ ਦਾ। nothing to stop the same plants being built in third world countries like the Philippines। ਹਾਂ ਇਹ ਇੱਕ ਨੁਕਤਾ ਜੀ ਸਾਹਮਣੇ ਆਇਆ। ਹਾਂ ਮਤਲਬ ਕਿ ਉਹ ਹੀ ਇਹਨਾਂ ਜਿਹੜੇ ਗਰੀਬ ਮੁਲਕਾਂ 'ਚ ਇਹੋ ਜਿਹੇ ਪਲਾਂਟ ਬਣਾਉਣ ਤੇ ਕੋਈ ਰੋਕ ਨਹੀਂ ਹੈ ਆਪਣੇ ਸਿਰਫ ਮੁਲਕ ਦੇ ਵਿੱਚ ਉਹ ਜੇ ਉਤੋਂ ਕਿਉਂਕਿ ਅਨੂ ਜੀ ਇਹ ਦੋਸਤੋ ਤੁਹਾਡੀ ਨੌਲੇਜ ਵਾਸਤੇ ਦੱਸੀਏ ਕਿ ਇਸ ਮੁਲਕ ਦੇ ਵਿੱਚ ਜਿਹੜੇ ਸਾਡੇ ਖੱਬੇ ਪੱਖੀ ਜਾਂ ਅਸੀਂ ਬੜੇ ਮਾਣ ਨਾਲ ਕਹਿੰਦੇ ਸਾਡੇ ਸਾਥੀ ਕਮਿਊਨਿਸਟ ਸਾਥੀ ਜਾਂ ਖੱਬੇ ਪੱਖੀ ਸਾਥੀ ਉਹਨਾਂ ਨੇ ਬਹੁਤ ਲੰਬਾ ਸੰਘਰਸ਼ ਲੜ ਕੇ ਇਸ ਮੁਲਕ ਦੇ ਵਿੱਚ ਨਿਊਜ਼ੀਲੈਂਡ ਦੇ ਵਿੱਚ ਇੱਥੇ ਦੇ ਪਾਣੀਆਂ ਦੇ ਵਿੱਚ ਜਿਹੜੀਆਂ ਉਹ ਨਿਊਕਲੀਅਰ ਵਾਲੀਆਂ ਪਣਡੁੱਬੀਆਂ ਉਹ ਤੱਕ ਨਹੀਂ ਆ ਸਕਦੀਆਂ ਪਲਾਂਟ ਤੇ ਬਹੁਤ ਵੱਖਰੀ ਗੱਲ ਹੈ। ਸੋ ਉਸ ਸਮੇਂ ਦੇ ਵਿੱਚ ਇਹ ਜਿਹੜਾ 70 ਦਾ ਦਹਾਕਾ ਆਇਆ ਉਦੋਂ ਅਮਰੀਕਾ ਦੇ ਵਿੱਚ ਵੀ ਜਿਹੜੀ ਮੂਵਮੈਂਟ ਬਹੁਤ ਪਾਵਰਫੁਲ ਸੀਗੀ ਉਦੋਂ ਕਮਿਊਨਿਸਟ ਯੂਨੀਅਨ ਤੇ ਬਹੁਤ ਸਟਰੋਂਗ ਸੀਗੇ ਉਹਨਾਂ ਨੇ ਵਿਰੋਧ ਕੀਤਾ ਇਹ ਜਿਹੜੇ ਪਲਾਂਟ ਲੱਗਣ ਤੋਂ। ਹਾਂਜੀ ਇੱਥੇ ਫਰਾਂਸ ਤੋਂ ਆਇਆ ਸੀਗਾ ਉਹ ਰੇਨਬੋ ਵਾਰੀਅਰ ਜਿਹੜਾ ਸ਼ਿਪ ਸੀਗਾ ਆਪਣੇ ਟੈਸਟ ਵਗੈਰਾ ਕਰਨ। ਹਾਂਜੀ ਹਾਂਜੀ। ਸੋ ਉਹ ਸਾਥੀ ਹੁਣ ਵੀ ਉਹ ਸਾਥੀ ਬਜ਼ੁਰਗ ਨੇ ਬਕਾਇਦਾ ਨਾਲ ਸਾਡੇ ਕੰਮ ਕਰਦੇ ਨੇ ਉਹਨਾਂ ਨੇ ਉਦੋਂ ਯੰਗ ਸੀਗੇ ਉਹ ਵਿੱਚ ਜਾ ਕੇ ਪਾਣੀ 'ਚ ਜਾ ਕੇ ਉਹ ਸ਼ਿਪ 'ਚ ਜਾ ਕੇ ਬਕਾਇਦਾ ਉਹ ਵਿਰੋਧ ਕਾਫੀ ਲੰਬਾ ਸਮਾਂ ਹੋਇਆ ਤੇ ਉਹਨਾਂ ਨੂੰ ਮੁੜਨਾ ਪਿਆ ਨੂੰ ਜੀ। ਇੱਥੇ ਆਕਲੈਂਡ ਦੇ ਉਹ ਹਾਰਬਰ ਦੇ ਉੱਪਰ ਜਿਹੜਾ ਇਹ ਸਾਡੇ ਸਾਥੀਆਂ ਦਾ ਜਿਹੜਾ ਇੱਕ ਬੋਟ ਸੀਗੀ ਜਿਹਦੇ ਵਿੱਚ ਉਹ ਇਹਨਾਂ ਦਾ ਵਿਰੋਧ ਕਰਦੇ ਸੀਗੇ ਉਹਨੂੰ ਬਕਾਇਦਾ ਫਰਾਂਸ ਦੀ ਜਿਹੜੀ ਇੰਟੈਲੀਜੈਂਸ ਏਜੰਸੀ ਆ ਉਹਦੇ 'ਚ ਬੰਬ ਰੱਖਿਆ ਗਿਆ ਸੀਗਾ ਬੰਦੇ ਉਹਦੇ 'ਚ ਮਰੇ ਵੀ ਸੀਗੇ ਇਸ ਹੱਦ ਤੱਕ ਇਹ ਜਾਂਦੇ ਨੇ ਜੀ। Moreover, the State Department, which had to approve Westinghouse's export license, knew the Bataan power station was to be built in an earthquake zone, but still it was encouraged to go ahead. To make the story even more dubious, the U.S. government enters in. William Casey, later the director of the CIA, then head of the Export-Import Bank, an agency which helps U.S. businesses overseas by providing loans and loan guarantees. Casey goes to Manila. Casey comes back, recommends that the U.S. government, through this Export-Import Bank, give an initial loan. That opens the gate for all these other banks to come in and give loans, and they start building. So ਦੋਸਤੋ ਆ ਵੀ ਇੱਕ ਨੁਕਤਾ ਬਹੁਤ ਸਮਝਣ ਵਾਲਾ ਜਿਹੜੀ ਜੌਨ ਪਰਕਿਨ ਜਿਹੜੀ ਗੱਲ ਕਰਦੇ ਆਪਣੀ ਕਿਤਾਬ ਦੇ ਵਿੱਚ ਉਹ ਕਹਿੰਦੇ ਨੇ ਕੋਰਪੋਰੇਸੀ ਤੇ ਇਹ ਮਤਲਬ ਇੱਕ ਸਮੇਂ ਦੇ ਵਿੱਚ ਇੱਕ ਬੰਦਾ ਇਹ ਜਿਹੜੀ ਉਹ ਸੰਸਥਾ ਹੈਗੀ ਆ ਇੰਪੋਰਟ ਐਕਸਪੋਰਟ ਬੈਂਕ ਜਿਹੜਾ ਸਰਕਾਰੀ ਸੰਸਥਾ ਅਮਰੀਕਾ ਦੀ ਉਹਦਾ ਪ੍ਰਧਾਨ ਆ ਇਹ ਬਾਅਦ ਦੇ ਵਿੱਚ CIA ਦਾ ਪ੍ਰਧਾਨ ਬਣਦਾ ਔਰ ਸਾਡੇ ਮੁਲਕ ਦੇ ਵਿੱਚ ਸਾਡਾ ਜਿਹੜਾ ਪੁਰਾਣਾ ਪ੍ਰਧਾਨ ਮੰਤਰੀ ਆ ਜੌਨ ਕੀ ਉਹ ਇਸ ਟਾਈਮ ਬੈਂਕ ਦਾ ਪ੍ਰਧਾਨ ਆ ਔਰ ਉਹ ਪਹਿਲਾਂ ਜੌਨ ਕੀ ਤੇ ਮਨਮੋਹਨ ਸਿੰਘ ਇਕੱਠੇ ਇੰਗਲੈਂਡ ਦੇ ਵਿੱਚ ਇੱਕੋ ਹੀ ਕੰਪਨੀ ਦੇ ਵਿੱਚ ਕੰਮ ਕਰਦੇ ਹੁੰਦੇ ਸੀ। ਸੋ ਇਹ ਜਿਹੜੇ ਡੋਰ ਨੇ ਇਹ ਕਦੋਂ ਇਹਨਾਂ ਨੇ ਇਹ ਪ੍ਰਾਈਵੇਟ ਸੈਕਟਰ ਦੇ ਵਿੱਚ ਚਲੇ ਜਾਣਾ ਕਦੋਂ ਇਹਨਾਂ ਨੇ ਸਰਕਾਰ ਦੇ ਵਿੱਚ ਆ ਜਾਣਾ ਇਹ ਬਹੁਤ ਜਿਹੜੀ ਕੋਰਪੋਰੇਟੇਸੀ ਦੀ ਅਸੀਂ ਗੱਲ ਕਰਦੇ ਜੌਨ ਪਰਕਿਨ ਕਹਿੰਦੇ ਆ। ਸੋ ਇਹ ਜਿਹੜਾ ਬੰਦਾ ਆ ਉਹ ਖੁਦ ਉਸ ਸਮੇਂ ਦੇ ਵਿੱਚ ਇੰਪੋਰਟ ਐਕਸਪੋਰਟ ਦਾ ਜਿਹੜੀ ਬੈਂਕ ਆ ਉਹਦਾ ਜਿਹੜਾ ਉਹਨਾਂ ਦਾ ਸੰਸਥਾ ਉਹਦਾ ਪ੍ਰਧਾਨ ਆ ਇਹ ਖੁਦ ਉਸ ਟਾਈਮ ਮਨੀਲਾ ਜਾਂਦਾ ਹਾਂ ਕਹਿੰਦਾ ਵੀ ਇਹਨਾਂ ਨੂੰ ਕਰਜ਼ਾ ਦਿਓ ਇਹ ਉੱਥੇ ਬਣਨਾ ਚਾਹੀਦਾ ਆ ਇਹਦੇ ਨਾਲ ਸਾਡੇ ਜਿਹੜਾ ਦਰਵਾਜ਼ਾ ਆ ਉਹ ਹੋਰ ਖੁੱਲੂਗਾ ਇਹਨਾਂ ਨੂੰ ਹੋਰ ਕਜਾਈ ਕਰਨ ਵਾਸਤੇ। Westinghouse at this time does the usual thing. You have delays, you have problems. The price goes up and up and up. First to 1.1 billion, finally to 2.2 billion. Some estimate that the final cost to the Philippines will be $2.6 billion. ਹਾਂਜੀ ਇਹ ਵੀ ਤਰੀਕਾ ਨਾ ਕਰਜ਼ਾ ਵਧਾਉਣ ਦਾ। ਹਾਂ ਇਹ ਵੇਖੋ ਜਦੋਂ ਇਹ ਜਿਹੜਾ ਪ੍ਰੋਜੈਕਟ ਵਾ ਇਹ ਬਹੁਤ ਧਿਆਨ ਨਾਲ ਸਾਥੀਓ ਸੁਣਨ ਵਾਲੀਆਂ ਗੱਲਾਂ ਨੇ ਬਹੁਤ ਮਹੱਤਤਾ ਰੱਖਦੀਆਂ ਨੇ
ਕਿ ਪਹਿਲਾਂ ਜਦੋਂ ਇਹ ਪ੍ਰੋਜੈਕਟ ਵਰਲਡ ਬੈਂਕ ਨੇ ਉੱਥੇ ਲਾਉਣਾ ਸ਼ੁਰੂ ਕੀਤਾ 1.1 ਬਿਲੀਅਨ ਡਾਲਰ ਦਾ ਸੀਗਾ। ਉਸ ਤੋਂ ਬਾਅਦ ਇਹਦੀ ਜਿਹੜੀ ਕੀਮਤ ਵੱਧ ਗਈ 2.2 ਬਿਲੀਅਨ ਹੋ ਗਿਆ, ਅਤੇ ਜਦੋਂ ਤੱਕ ਇਹ ਲਗਭਗ ਬਣ ਗਿਆ ਅਤੇ ਉਦੋਂ ਇਹਦੀ ਕੀਮਤ 2.6 ਬਿਲੀਅਨ ਡਾਲਰ ਉਸ ਟਾਈਮ 1990 ਦੇ ਦਹਾਕੇ ਦੇ ਵਿੱਚ ਇਹਦੀ ਬਣ ਚੁੱਕੀ ਸੀਗੀ ਜੀ। So you have a $2.6 billion fiasco that will never produce 1 watt of electricity, which now the Filipino people have to repay. ਬਹੁਤ। ਸੋ ਦੋਸਤੋ ਇਹ ਜਿਹੜਾ ਪ੍ਰੋਜੈਕਟ ਵਾ 2.6 ਬਿਲੀਅਨ ਡਾਲਰ ਲਾਏ ਲੋਕਾਂ ਦਾ ਪੈਸਾ, ਕਿਉਂਕਿ ਉਹ ਲੋਕਾਂ ਤੋਂ ਇਕੱਠੇ ਕਰਕੇ ਵਾਪਸ ਕਰਨਾ ਨਾ, ਇਹਨੇ ਇੱਕ ਜਿਹੜਾ ਯੂਨਿਟ ਬਿਜਲੀ ਦਾ ਉਹ ਪੈਦਾ ਨਹੀਂ ਕੀਤਾ। ਔਰ ਇਹਨਾਂ ਨੂੰ ਪਤਾ ਹੈ ਸ਼ੁਰੂ ਤੋਂ, ਇਹਨਾਂ ਨੂੰ ਪਤਾ ਹੈ ਸ਼ੁਰੂ ਤੋਂ ਵੀ ਇਹ ਨਹੀਂ ਚੱਲਣਾ ਇਹ ਪਲਾਂਟ। ਉਹ ਬਾਅਦ 'ਚ ਦੱਸਣਗੇ ਕੀ ਹੋਇਆ ਜੀ। ਅਸੀਂ ਭਾਰਤੀ ਜੀ ਜਾਰੀ ਰੱਖਣਾ ਪ੍ਰੋਗਰਾਮ ਜਾਂ ਜਲਦੀ ਸਮਾਪਤੀ ਵੱਲ ਨੂੰ ਵੀ ਜਾਣਾ? ਕਿੰਨਾ ਕੁ ਹੋ ਚੁੱਕਿਆ ਜੀ ਉੱਥੋਂ? 11 ਮਿੰਟ ਹੀ ਚੱਲੇ ਹਾਲੇ ਡਾਕੂਮੈਂਟਰੀ। ਅਸੀਂ 1 ਘੰਟੇ ਤੋਂ ਲਗਾਤਾਰ ਕਰ ਰਹੇ ਹਾਂ। ਆਪਾਂ ਮੇਰੇ ਖਿਆਲ ਇਹ ਜਿਹੜਾ ਨਿਊਕਲੀਅਰ ਪਲਾਂਟ ਵਾਲਾ ਆਪਾਂ ਕਰ ਲੈਂਦੇ ਹਾਂ ਉਸ ਤੋਂ ਬਾਅਦ, ਕਿਉਂਕਿ ਦੋਸਤੋ ਇਹ ਨਾ ਸਾਡਾ ਜਿਹੜਾ ਮਕਸਦ ਵਾ, ਅਸੀਂ ਜਿਹੜੇ ਸਾਡੇ ਸਾਥੀ ਨੇ ਜਿਹੜੇ ਇਹ ਇੰਟਰਨੈਸ਼ਨਲ ਤਰੀਕੇ ਦੀ ਜਿਹੜੀਆਂ ਇਹ ਅੰਤਰਰਾਸ਼ਟਰੀ ਜਿਹੜੇ ਮਸਲੇ ਨੇ ਉਹ ਅਸੀਂ ਉਹਨਾਂ ਨੂੰ ਅਗਾਹ ਅਸੀਂ ਕਰਨਾ ਚਾਹੁੰਦੇ ਹਾਂ ਵੀ ਕਿਸ ਤਰੀਕੇ ਦੇ ਨਾਲ ਇਹ ਚੱਲਦਾ ਸਾਰਾ ਕੁਝ। ਹਾਂਜੀ, ਸ਼ੁਰੂ ਕਰ ਦਿਓ ਜੀ। When Marcos was overthrown in 1986, President Aquino declared the Bataan power station unsafe, and it was closed forever. At the same time, her government began legal action in the United States against Westinghouse. ਸੋ ਦੋਸਤੋ ਇਹ ਜਿਹੜਾ ਮਾਰਕੋਸ ਸੀਗਾ ਕਰਪਟ ਡਿਕਟੇਟਰਸ਼ਿਪ, ਉਹਨੂੰ ਕੁਰਸੀਓਂ ਲਾ ਦਿੱਤਾ ਗਿਆ, ਅਤੇ ਉਹ ਜਿਹੜਾ ਪਲਾਂਟ ਸੀਗਾ ਉਹਨੂੰ ਜਿਹੜਾ ਨਿਊਕਲੀਅਰ ਪਲਾਂਟ ਸੀਗਾ ਅਤੇ ਉਹਨੂੰ ਡਿਕਲੇਅਰ ਕਰਤਾ ਵੀ ਇਹ ਹਮੇਸ਼ਾ ਲਈ ਬੰਦ ਹੈ। 2.6 ਬਿਲੀਅਨ ਡਾਲਰ। ਅਤੇ ਫਿਰ ਜਿਹੜੀ ਇਹ ਫਿਲੀਪੀਨਸ ਜਿਹੜੀ ਸਰਕਾਰ ਵਾ ਉਹ ਵੈਸਟਿੰਗ ਹਾਊਸ ਹੈ ਜਿਹੜੀ ਕੰਪਨੀ ਆ ਅਮਰੀਕਾ ਦੀ, ਉਹਨੂੰ ਸੂ ਕਰਦੀ। ਸੂ ਮਤਲਬ ਮਾਨਹਾਨੀ ਦਾ ਕਰਜ਼ਾ ਪਾਉਂਦੀ। ਇਹਦਾ ਹੁਣ ਰਿਜ਼ਲਟ ਕੀ ਨਿਕਲਣਾ ਇਹ ਵੀ ਬੜੀ ਧਿਆਨ ਨਾਲ ਸੁਣਨ ਵਾਲੀ ਗੱਲ ਆ। Last year, the American judge found ample evidence of bribery. On the day before the case was due to be heard in March, it was settled out of court. Westinghouse agreed to pay the Philippines $100 million. ਸੋ ਦੋਸਤੋ ਜਿਹੜਾ ਇਹ ਮਾਨਹਾਨੀ ਦਾ ਕੇਸ ਕੀਤਾ ਗਿਆ ਵੈਸਟਿੰਗ ਹਾਊਸ 'ਤੇ, ਜਿਹੜਾ ਜੱਜ ਸੀਗਾ ਉਹਦੇ ਕੋਲ ਪੂਰੇ ਪ੍ਰੂਫ ਸੀਗੇ ਕਿ ਕਿਸ ਤਰੀਕੇ ਨਾਲ ਰਿਸ਼ਤਾਂ ਕਰਪਟ ਕਿੱਦਾਂ ਕਰਕੇ ਇਹ ਜਿਹੜਾ ਪਲਾਂਟ ਲਾਇਆ ਗਿਆ। ਅਤੇ ਵੈਸਟਿੰਗ ਹਾਊਸ ਨੇ 2.6 ਬਿਲੀਅਨ ਡਾਲਰ, ਜਿਹੜੇ ਤੁਸੀਂ ਕਹਿ ਲਓ 260 ਮਿਲੀਅਨ ਡਾਲਰ 260 ਮਿਲੀਅਨ ਡਾਲਰ ਦਾ ਖਰਚਾ ਆਇਆ ਇਹ 'ਤੇ। ਅਤੇ ਵੈਸਟਿੰਗ ਹਾਊਸ ਨੇ ਜਿਹੜੀ ਉਹ ਕੰਪਨੀ ਆ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਨੂੰ 100 ਮਿਲੀਅਨ ਜਿਹੜਾ ਆ ਉਹ ਅਸੀਂ ਤੁਹਾਨੂੰ ਉਹ ਵਾਪਸ ਕਰ ਦਿਆਂਗੇ। 160 ਮਿਲੀਅਨ ਡਾਲਰ ਹਜੇ ਤੱਕ ਵੀ ਹਾਲੇ ਤੱਕ ਵੇਖਣਾ ਅੱਗੇ ਜਾ ਕੇ ਸਟੋਰੀ ਕੀ ਬਣਨੀ ਹੈ। ਹਾਂਜੀ। Remarkably, the Aquino government agreed to give Westinghouse $400 million just to make the power station work, regardless of its position in an earthquake zone. ਸੋ ਇਹ ਸਰਕਾਰ ਤੇ ਬਿਲਕੁਲ ਹੀ ਇਹ ਯੂ ਟਰਨ ਕਰ ਗਈ। ਉਹਨਾਂ ਨੇ ਹੁਣ ਬਕਾਇਦਾ ਉਹਨਾਂ ਨੂੰ ਕੰਪਨੀ ਵੈਸਟਿੰਗ ਹਾਊਸ ਨੂੰ 400 ਮਿਲੀਅਨ ਦੇ ਦਿੱਤੇ ਕਿ ਇਹਨੂੰ ਚਾਲੂ ਕਰੋ, ਮੁੜ ਕੇ ਚਾਲੂ ਕਰੋ। ਚਾਲੂ ਫਿਰ ਨਹੀਂ ਹੋਣਾ ਇਹ। ਅੱਛਾ। And this $400 million will be borrowed from the same American Export-Import Bank and will have to be repaid by the Filipino people, most of whom live in poverty. ਸੋ ਗੱਲ ਉੱਥੇ ਦੀ ਉੱਥੇ ਰਹੀ ਹੈ। ਸਰਕਾਰ ਕੋਈ ਆ ਜਾਵੇ, ਇਹਨਾਂ ਨੇ ਆ ਕੇ ਇੱਕ ਹੋਰ ਡੀਲ ਕਰ ਲਈ ਆ ਉਹਨਾਂ ਨੇ। ਜੀ ਬਿਲਕੁਲ। ਸੋ ਅਨੂ ਜੀ ਆਪਾਂ ਮਿੰਟ ਤੁਸੀਂ ਨੋਟ ਕਰ ਲੈਣਾ। ਹਾਂਜੀ, 11 ਮਿੰਟ 54 11 ਮਿੰਟ। ਸੋ ਦੋਸਤੋ ਅਸੀਂ ਤੁਹਾਡਾ ਫੀਡਬੈਕ ਅਸੀਂ ਲੈਣਾ ਚਾਹੁੰਦੇ ਹਾਂ ਕਿ ਇਹ ਸਾਡਾ ਜਿਹੜਾ ਇਹ ਅਸੀਂ ਐਕਸਪੈਰੀਮੈਂਟ ਕੀਤਾ ਤੁਹਾਨੂੰ ਕਿਹੋ ਜਿਹਾ ਲੱਗਿਆ, ਜਾਂ ਤੁਹਾਨੂੰ ਤੁਸੀਂ ਸੁਝਾਅ ਦੇ ਸਕਦੇ ਹੋ ਕਿ ਇਹਦੇ ਵਿੱਚ ਅਸੀਂ ਕੋਈ ਹੋਰ ਫੇਰ ਬਦਲ ਕਰ ਸਕਦੇ ਹਾਂ ਜਾਂ ਹੋਰ ਤਰੀਕੇ ਨਾਲ ਅਸੀਂ ਪੇਸ਼ ਕਰ ਸਕਦੇ ਹਾਂ, ਹੋਰ ਸਰਲ ਤਰੀਕੇ ਨਾਲ ਤੁਹਾਡੇ ਤੱਕ ਇਹ ਪਹੁੰਚਾਇਆ ਜਾ ਸਕਦਾ। ਪਰ ਅਸੀਂ ਇਹ ਇਹੋ ਜਿਹੇ ਜਿਹੜੇ ਪ੍ਰੋਜੈਕਟ ਨੇ ਅਸੀਂ ਆਉਂਦੇ ਸਮੇਂ ਦੇ ਵਿੱਚ ਅਸੀਂ ਜ਼ਰੂਰ ਕਰਨਾ ਚਾਹੁੰਦੇ ਹਾਂ। ਇਹ ਬਹੁਤ ਮਹੱਤਵਪੂਰਨ ਜਿਹੜੇ ਹੈਗੇ ਨੇ। ਇਸ ਤੋਂ ਬਾਅਦ ਸਾਨੂੰ ਜਿਹੜੀ ਡਾਕੂਮੈਂਟਰੀ ਆ ਕਾਰਪੋਰੇਸ਼ਨ, ਉਹ ਕਿੱਡੀ ਜ਼ਬਰਦਸਤ
ਕਿਹੋ ਜਿਹੇ ਮਸਲੇ ਜਿਹੜੇ ਕੋਰਪੋਰੇਟ ਘਰਾਣਿਆਂ ਦੇ ਉਹਦੇ ਵਿੱਚ ਇਨਵਾਇਰਮੈਂਟ ਦਾ ਮਸਲਾ, ਬਹੁਤ ਇਹੋ ਜਿਹਾ ਸਮਾਨ ਹੈ। 4 ਹਾਰਸਿਸ ਜਿਹੜੀਆਂ 4 ਘੋੜੇ ਜਿਹੜੇ 4 ਬੈਂਕਿੰਗ ਦੇ ਵੱਖਰੇ ਵੱਖਰੇ ਥੰਮ ਨੇ, ਬਹੁਤ ਇਹੋ ਜਿਹੀਆਂ ਡਾਕੂਮੈਂਟਰੀ ਨੇ, ਕਿਉਂਕਿ ਇਹ ਸਮਾਂ ਦੋਸਤੋ ਬਦਲ ਚੁੱਕਿਆ ਇਹਦੇ ਵਿੱਚ। ਹਾਂ, ਕਿਤਾਬ ਪੜ੍ਹਨੀ ਬਹੁਤ ਜ਼ਰੂਰੀ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ, ਉਹ 'ਚ ਬਹੁਤ ਕੁਝ ਸਮਝ ਆਉਂਦਾ, ਪਰ ਨਵੀਂ ਜਿਹੜੀ ਟੈਕਨੋਲੋਜੀ ਹੈ ਤੁਹਾਡੇ ਸਾਹਮਣੇ ਜਦੋਂ ਇਹ ਸਾਰਾ ਕੁਝ ਪੇਸ਼ ਕੀਤਾ ਜਾਂਦਾ, ਬੜੇ ਸੌਖੇ ਤਰੀਕੇ ਨਾਲ ਤੁਹਾਨੂੰ ਸਮਝ ਆਉਂਦਾ, ਔਰ ਉਹ ਘੱਟ ਸਮੇਂ ਦੇ ਵਿੱਚ ਤੁਸੀਂ ਇੱਕ ਗਾਗਰ 'ਚ ਸਾਗਰ ਵਰਗੀ ਇਹ ਗੱਲ ਹੈ ਆ। ਤੋ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਜਿਹੜੇ ਸਰੋਤੇ ਸਾਡੇ ਨਾਲ ਜੁੜੇ ਔਰ ਜਿਹੜੇ ਬਾਅਦ ਦੇ ਵਿੱਚ ਇਸ ਪ੍ਰੋਗਰਾਮ ਸੁਣਨਗੇ, ਅਤੇ ਕਿਰਪਾ ਕਰਕੇ ਸਾਨੂੰ ਇਸ ਦਾ ਪ੍ਰਤੀਕਰਮ ਜ਼ਰੂਰ ਦੇਣਾ ਕਿ ਇਸ ਨੂੰ ਅਸੀਂ ਕਿਵੇਂ ਹੋਰ ਅਸੀਂ ਵਧੀਆ ਬਣਾ ਸਕਦੇ ਹਾਂ।